ਜਿਵੇਂ ਪਹਿਲਾਂ ਮੈਂ ਆਪਣੇ ਨਾਲ ਗੱਲ ਕਰਦਾ ਸੀ ਕਿ ਦੀਪ ਸਿੱਧੂ ਦੀ ਜ਼ਮਾਨਤ ਬਹੁਤ ਔਖੀ ਹੋਊਗੀ। कि दीप सिद्धू साढ़े को कैप्चर आ तो लखे सिधाने असी गिरफ्तार कर लीए आ जड़े पट्टा थापिया मार के कभी इस पासे कभी उस पासे हो जाते मैं बिना नाम लाए गल्ला करना चाहना उन्होंने आगू दियाँ कद तो कह दें दीप सिद्धू साडा कभी कह दें बगाना कभी कह दें लखा साडा वा नहीं साडा वा इस तरह दियाँ गल्ला करते हैं यह जड़िया गल् ने कि ना कि शंका के घेरे आदि ने कि जे कि लखा सिधाना दिल्ली के होएगा जे वे नौजवानों की गिणती घट हुई तो उन्होंने गिरफ्तार भी किया जा सकता। एक उन्हें गल की लोग लखे सिधाने डराते भी तू ना जाई तेन फड़ा देने गए यह कहता सुहादीपुर साहब कहें कि जे लखे पुलिस फड़न आई तो पहले सानू फड़ेगी फिर लखे फड़ेगी ये ध्यान गल सुन लियो ये गल् हुई जी सारे अंबाला और आस पास के जिला के सभी किसान साथियों बेनती है कि कल चार बजे संभू टोल टैक्स बा लखा सिधाना बाई आवेगा अपने काफले गए दिल्ली नु जाने वास्ता तो मानू बाई का स्वागत करना है हरियाणा के अंदर तो ज्यादा से ज्यादा संख्या में अंबाला और आस पास के जिला के सभी किसान साथी अपने ट्रैक्टर मोटरसाइकिल कारे लेकर ज्यादा से ज्यादा संख्या में संभू टोल टैक्स पर पहुंचे और जो संयुक्त मोर्चे ने अपनी कोल दी हुई है 10 तारीख की एमपी रोड बंद करने वाली अभिमान ज्यादा से ज्यादा दिल्ली नु चाले पाने आ तो सब नु बेनती कराया दोबारा टाइम आ गया दोबारा तकड़े होगा खड़ने का दोबारा सरकार नु दिखाने का भी अपनी तैयारी कर ले आने वाले टाइम में जो संयुक्त मोर्चा कोल देगा ना संसद की दोबारा दिल्ली के अंदर बढ़ांगे तो सारे नु बेनती कराया दोबारा तकड़े होगा खड़ जो तीनों कानून रद्द कराने हैं एमएसपी गारंटी कानून लेकर आना है पूरे जज्बे के साथ पूरे जनून के साथ तकड़े होकर खड़ जो तो सारे नु बेनती कराया भी कल नु जरूर 4 बजे संभू टोल टैक्स पर अपने अपने व्हीकल लेगा ज्यादा से ज्यादा संख्या में लखे भाई का स्वागत करने वास्ते पहुंचो। धन्यवाद किसान साथियों। सत श्री अकाल दोस्तों, मैं कुलविंदर सिंह एक बार फिर तो हाजिर हाँ इस वेले दे कुछ बड़े कुछ खास अपडेट लैके हुण दे अपडेट्स की लड़ी दे विच अज दे अपडेट्स की लड़ी दे विच तुहाडे लई कुछ बड़े कुछ खास अपडेट ने क्योंकि जिथे तुहाडे नाल अज दे अपडेट्स की लड़ी दे विच कुछ खास कुछ हैरानीजनक खुलासे सांझे कीते जाणगे दीप सिद्धू अते लखा सिधाना बारे। उत्थे दोस्तों दीप सिद्धू की जो जमानत है उस बारे भी एक चंगी खबर तुहाडे नाल सांझी कीती जाएगी। जिवें कि सारयां नूं पता ही लग चुके है कि दीप सिद्धू की जमानत की जो अर्जी है 12 अप्रैल दे तक लई टाल दी गई है पर उत्थे ही कुछ चंगा भी सामने आया वह भी तुहाडे नाल अज दे अपडेट्स की लड़ी दे विच सांझा करांगे। सो सारे दोस्त वीडियो दे नाल अखीर तक बने रहना। सब तो पहला तुहाडा ज्यादा समा ना लैंदे होए तुहानू लै चलदे आं लखा सिधाना ते दीप सिद्धू दे एक पक्के सपोर्टर की वीडियो वल जो कि हमेशा उन्होंने हर एक रैली दे विच भी शमूलीयत करते हैं ते जो दिल्ली दे विच संघर्ष चल रहा उत्थे भी लखा सिधाना ते दीप सिद्धू दे नाल हमेशा रहे ने उन्हां वल्लों कुछ खास गल्लां बातां सांझियां कीतियां गईयां ने की ने इह गल्लां बातां आओ तुसीं आप ही सुन लवो जिस तों बाद तुहाडे नाल अगे जाके कुछ होर वड्डे खास अपडेट भी सांझे करांगे इस लई तुसीं लगातार वीडियो दे नाल बने रहना। एक बार फिर दोबारा तुहाडे नाल लाइव ते हाजिर हां। मेन गल कि दीप सिद्धू की जिहड़ी जमानत की अर्जी सी उहदी सुनवाई जिहड़ी उह 12 अप्रैल तक टाल दित्ती गई है। जिवें पहले मैं अपने नाल गल करता सी कि दीप सिद्धू की जमानत बहुत औखी होगी क्योंकि सरकार यह गल समझदी आ कि जिहड़े नौजवान ने ते उहनां दीआं भावनावां ने उह जुड़ियां होईआं ने किते ना किते दीप सिद्धू ते लखा सिधाना दे नाल। एक ट्रैप थ्यूरी वरतना चाहुंदे ने, उह ट्रैप थ्यूरी का मतलब पता की आ कि दीप सिद्धू साडे कोल कैप्चर आ ते लखे सिधाने नूं असीं गिरफ्तार कर लईए आ जिहड़े पट्टां ते थापियां मार के कभी इस पासे कभी उस पासे हो जाते मैं बिना नाम लाए गल्लां करना चाहुंदा उन्हां आगूआं दीआं कदे तां कह दिंदे दीप सिद्धू साडा कभी कह दिंदे बगाना कभी कह दिंदे लखा साडा वा नहीं साडा वा इस तरह दीआं जिहड़ियां गल्लां करदे ने यह जिहड़ियां गल्लां ने किते ना किते शंका दे घेरे दे विच आउंदियां ने कि जे किते लखा सिधाना दिल्ली दे विच होएगा जे उहदे नाल नौजवानों की गिणती घट हुई तां उहनूं गिरफ्तार भी किया जा सकदा।
गिरफ्तार ਹੁੰਦਾ ਵਾ ਤੇ ਜਿਹੜੇ ਪੰਜਾਬ ਦੇ ਨੌਜਵਾਨ ਆ ਜਿਹੜੇ ਲੱਖਾ ਸਿਧਾਣਾ ਤੇ ਦੀਪ ਸਿੱਧੂ ਨੂੰ ਫਾਲੋ ਕਰਦੇ ਆ ਔਰ ਬਹੁਤ ਜ਼ਿਆਦਾ ਸ਼ਮੂਲੀਅਤ ਰੱਖਦੇ ਨੇ ਧਰਨੇ ਦੇ ਵਿੱਚ ਜਦੋਂ ਇਹ ਦੋਵੇਂ ਯੋਧੇ ਉੱਥੇ ਬਾਰਡਰਾਂ ਤੇ ਹੁੰਦੇ ਨੇ ਤੇ ਉੱਥੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜੇ ਰੱਬ ਨਾ ਕਰੇ ਕਿਤੇ ਲੱਖਾ ਸਿਧਾਣਾ ਪੁਲਿਸ ਦੇ ਕਾਬੂ ਆ ਗਿਆ ਤੇ ਕਿਸਾਨ ਜਥੇਬੰਦੀਆਂ ਨੇ ਇਹ ਕਹਿ ਦਿੱਤਾ ਕਿ ਸਾਡੀ ਤਾਂ ਇੱਥੇ ਸ਼ਮੂਲੀਅਤ ਥੋੜੀ ਸੀ ਪੁਲਿਸ ਜ਼ਿਆਦਾ ਗਿਣਤੀ ਜਾ ਗਈ ਤਾਂ ਕਰਕੇ ਅਸੀਂ ਬਚਾ ਨਹੀਂ ਸਕੇ ਉਹਨਾਂ ਗੱਲਾਂ ਦਾ ਜਵਾਬ ਦੇ ਕੌਣ ਹੋਏਗਾ ਇਹ ਗੱਲਾਂ ਸ਼ੁਰੂਆਤੀ ਦੌਰ ਤੋਂ ਮੈਂ ਕਰਦਾ ਆ ਰਿਹਾ ਮੈਂ ਕੱਲ੍ਹ ਵੀ ਇੱਕ ਵੀਰ ਨਾਲ ਕੀਤੀ ਜਿਹੜਾ ਕਿ ਬਹੁਤ ਨੇੜਿਓਂ ਜਾਣਕਾਰੀ ਰੱਖਦਾ ਲੱਖਾ ਸਿਧਾਣਾ ਦੀ ਦੀਪ ਸਿੱਧੂ ਦੀ ਉਹਨਾਂ ਨੂੰ ਲਾਈਕ ਵੀ ਕਰਦਾ ਔਰ ਉਹਨਾਂ ਦੀਆਂ ਰੈਲੀਆਂ ਦੇ ਵਿੱਚ ਵੀ ਸੌ ਸੌ ਸਵਾ ਸਵਾ ਸੌ ਗੱਡੀ ਦਾ ਕਾਫਲਾ ਲੈ ਕੇ ਆਉਂਦਾ ਅਤੇ ਮੈਂ ਤਾਂ ਸਾਵਧਾਨ ਕਰਨਾ ਚਾਹੁੰਦਾ ਅਤੇ ਇਹ ਜਿਹੜਾ ਸਾਵਧਾਨ ਕਰਨ ਦਾ ਮੇਰਾ ਤਰੀਕਾ ਵਾ ਇਹੋ ਹੀ ਆ ਕਿ ਭਾਈ ਜੀ ਜੇ ਲੱਖਾ ਦਿੱਲੀ ਚੱਲਿਆ ਉਹ ਵੱਡੀ ਮਾਤਰਾ ਦੇ ਵਿੱਚ ਨੌਜਵਾਨਾਂ ਨੂੰ ਨਾਲ ਲੈ ਕੇ ਜਾਵੇ ਤਾਂ ਮੈਂ ਕਹਿੰਦਾ ਸੀ ਕਿ ਨਹੀਂ ਅਤੇ ਹੁਣ ਮੈਂ ਕਹਿੰਦਾ ਕਿ ਜੇ ਲੱਖਾ ਸਿਧਾਣਾ ਥੋੜ੍ਹਾ ਲੇਟ ਕਰ ਦੇਵੇ ਪ੍ਰੋਗਰਾਮ ਬਹੁਤ ਵਧੀਆ ਅਤੇ ਜੇ ਕੱਲ੍ਹ ਹੀ ਜਾਣਾ ਵਾ ਤਾਂ ਫਿਰ ਤਿਆਰੀਆਂ ਵੱਟੋ ਅਤੇ ਜਾਣ ਦੀ ਤਿਆਰੀ ਕਰੋ ਕਿਉਂਕਿ ਫਿਰ ਨਾਲ ਆਪਾਂ ਨੂੰ ਜਾਣਾ ਪੈਣਾ ਅਤੇ ਬਹੁਤ ਵੱਡੀ ਮਾਤਰਾ 'ਚ ਜਾਣਾ ਪੈਣਾ ਇਹ ਨਾ ਸੋਚਿਓ ਕਿ ਕੰਮ ਹੌਲਾ ਰਹਿ ਜੂਗਾ ਕਿਤੇ ਤਿਆਰੀ ਕਰ ਲਓ ਦੋਸਤੋ ਸੰਘਰਸ਼ ਨਵੇਂ ਸਿਰੇ ਤੋਂ ਵਿੱਢਣਾ ਪੈਣਾ ਵਾ ਨਵੇਂ ਸਿਰੇ ਤੋਂ ਦੁਬਾਰਾ ਉਹ ਰੌਣਕਾਂ ਲੱਗਣੀਆਂ ਨੇ ਸਿੰਘੂ ਬਾਰਡਰ ਦੇ ਉੱਤੇ ਇਹਦੇ ਵਿੱਚ ਕੋਈ ਲੱਖੇ ਸਿਧਾਣੇ ਨੂੰ ਨਿੰਦ ਦੇਵੇ ਕੋਈ ਦੀਪ ਸਿੱਧੂ ਨੂੰ ਨਿੰਦ ਦੇਵੇ ਇਹ ਕੋਈ ਮੈਟਰ ਨਹੀਂ ਹੈਗਾ ਮੈਟਰ ਫਸਲਾਂ ਦਾ ਅਤੇ ਨਸਲਾਂ ਦਾ ਹੈ ਆਪਣੀ ਮਿੱਟੀ ਦਾ ਹੈ ਇਸ ਕਰਕੇ ਮੈਂ ਲਾਈਵ ਕੀਤੀ ਤੁਹਾਡੇ ਨਾਲ ਬਾਕੀ ਜਿੰਨੇ ਵੀ ਸੱਜਣ ਮਿੱਤਰ ਭੈਣ ਭਰਾ ਨਾਲ ਜੁੜੇ ਨੇ ਸਾਰਿਆਂ ਨੂੰ ਬੇਨਤੀ ਹੈ ਜਿੰਨੀ ਕੋਸ਼ਿਸ਼ ਕਰ ਸਕਦੇ ਜੇ ਜਿੰਨੇ ਲੋਕਾਂ ਨੂੰ ਤੋਰ ਸਕਦੇ ਜੇ ਨਾਲ ਤੋਰੋ ਜਿੰਨੀ ਤੁਹਾਡੀ ਸਮਰੱਥਾ ਵਾ ਸਾਰੀ ਸਮਰੱਥਾ ਦਿਖਾ ਦਿਓ ਜੇ ਲੱਖਾ ਸਿਧਾਣਾ ਕਹਿੰਦਾ ਕਿ ਜਾਣਾ ਹੀ ਜਾਣਾ ਵਾ ਤਾਂ ਫਿਰ ਪੱਕੇ ਪੈਰੀ ਜਾਣਾ ਪੈਣਾ ਧੰਨਵਾਦ ਦੋਸਤੋ ਸੋ ਦੋਸਤੋ ਇਸ ਵੀਰ ਨੇ ਜੋ ਵੀ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ ਨੇ ਉਸ ਬਾਰੇ ਤੁਹਾਡੀ ਕੀ ਰਾਏ ਆ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਣਾ ਅਤੇ ਦੋਸਤੋ ਹੁਣ ਤੁਹਾਨੂੰ ਲੈ ਚੱਲਦੇ ਹਾਂ ਇੱਕ ਖਾਸ ਵੀਡੀਓ ਵੱਲ ਜਿੱਥੇ ਕਿ ਇੱਕ ਵੱਡਾ ਮਸਲਾ ਅੱਜ ਉਸ ਵੇਲੇ ਗਰਮਾ ਗਿਆ ਜਦੋਂ ਕਿਸਾਨੀ ਸੰਘਰਸ਼ ਦੇ ਵਿੱਚ ਇੱਕ ਸ਼ਖਸ ਵੱਲੋਂ ਜਦੋਂ ਦੀਪ ਸਿੱਧੂ ਦੇ ਹੱਕ ਦੇ ਵਿੱਚ ਕੁਝ ਗੱਲਬਾਤ ਕਰਨੀ ਚਾਹੀ ਕੁਝ ਵੱਡੇ ਖੁਲਾਸੇ ਸਾਹਮਣੇ ਕਰਨੇ ਚਾਹੇ ਸਟੇਜ 'ਤੇ ਖੜ੍ਹ ਕੇ ਲੋਕਾਂ ਦੇ ਨਾਲ ਤਾਂ ਉਹਨਾਂ ਦਾ ਮਾਈਕ ਬੰਦ ਕਰ ਦਿੱਤਾ ਗਿਆ ਪਰ ਦੋਸਤੋ ਉੱਥੇ ਹੀ ਉਹ ਆਪਣੇ ਸੋਸ਼ਲ ਮੀਡੀਆ 'ਤੇ ਲਾਈਵ ਆ ਕੇ ਉਹਨਾਂ ਨੇ ਕੁਝ ਵੱਡੇ ਹੈਰਾਨੀਜਨਕ ਖੁਲਾਸੇ ਕਰ ਦਿੱਤੇ ਜਿਹਨੂੰ ਦੇਖ ਕੇ ਸੁਣ ਕੇ ਹਰ ਕੋਈ ਹੈਰਾਨ ਰਹਿ ਗਿਆ ਇਹ ਕਿਹੜੇ ਖੁਲਾਸੇ ਨੇ ਇਹ ਦਿਖਾਉਣ ਦੇ ਲਈ ਆਓ ਤੁਹਾਨੂੰ ਲੈ ਚੱਲਦੇ ਹਾਂ ਉਹਨਾਂ ਦੀ ਇਸ ਲਾਈਵ ਵੀਡੀਓ ਵੱਲ ਪਰ ਉਸ ਤੋਂ ਪਹਿਲਾਂ ਸਾਰੇ ਦੋਸਤਾਂ ਨੂੰ ਇੱਕ ਰਿਕੁਐਸਟ ਹੈ ਜੇਕਰ ਤੁਸੀਂ ਵੀ ਦੀਪ ਸਿੱਧੂ ਅਤੇ ਲੱਖਾ ਸਿਧਾਣਾ ਦੀ ਸਪੋਰਟ ਦੇ ਵਿੱਚ ਹੋ ਤਾਂ ਉਹਨਾਂ ਦੇ ਹੱਕ ਦੇ ਵਿੱਚ ਸੋਸ਼ਲ ਮੀਡੀਆ 'ਤੇ ਇੱਕ ਹੈਸ਼ਟੈਗ ਦੀ ਮੁਹਿੰਮ ਚੱਲ ਰਹੀ ਹੈ ਯਾਨੀ ਕਿ ਹੈਸ਼ਟੈਗ ਫਰੀ ਦੀਪ ਸਿੱਧੂ ਅਤੇ ਹੈਸ਼ਟੈਗ ਵੀ ਸਪੋਰਟ ਲੱਖਾ ਸਿਧਾਣਾ ਇਹਨਾਂ ਹੈਸ਼ਟੈਗਸ ਦੇ ਨਾਲ ਜ਼ਿਆਦਾ ਤੋਂ ਜ਼ਿਆਦਾ ਕਮੈਂਟ ਵੀਡੀਓ ਦੇ ਥੱਲੇ ਕਰਕੇ ਤੁਸੀਂ ਵੀ ਲੱਖਾ ਸਿਧਾਣਾ ਅਤੇ ਦੀਪ ਸਿੱਧੂ ਦੇ ਲਈ ਆਵਾਜ਼ ਬੁਲੰਦ ਕਰ ਸਕਦੇ ਹੋ ਸੋ ਆਓ ਹੁਣ ਤੁਹਾਨੂੰ ਲੈ ਚੱਲਦੇ ਹਾਂ ਇਸ ਖਾਸ ਵੀਡੀਓ ਵੱਲ ਜਿਸ ਤੋਂ ਬਾਅਦ ਲੱਖਾ ਸਿਧਾਣਾ ਦੀ ਇਸ ਜੋ ਖਬਰ ਹੈ ਉਸ ਤੋਂ ਬਾਅਦ ਤੁਹਾਨੂੰ ਦੀਪ ਸਿੱਧੂ ਦੀ ਜ਼ਮਾਨਤ ਦੇ ਨਾਲ ਜੁੜੀ ਇੱਕ ਚੰਗੀ ਖਬਰ ਵੀ ਦੱਸਾਂਗੇ ਇਸ ਲਈ ਸਾਰੇ ਦੋਸਤਾਂ ਨੂੰ ਰਿਕੁਐਸਟ ਹੈ ਲਗਾਤਾਰ ਵੀਡੀਓ ਦੇ ਨਾਲ ਬਣੇ ਰਹਿਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਅੱਜ ਬੜੇ ਦਿਨਾਂ ਬਾਅਦ ਮੈਂ ਲਾਈਵ ਹੋਣ ਲੱਗਾ ਤੁਹਾਡੇ ਨਾਲ ਅਤੇ ਲਾਈਵ ਹੋਣ ਲੱਗਾ ਕਿਸੇ ਖਾਸ ਮੁੱਦੇ 'ਤੇ ਖਾਸ ਮੁੱਦਾ ਵੀ ਜਿਹੜਾ ਇਹ ਕਿਸਾਨੀ ਦਾ ਸੰਘਰਸ਼ ਚੱਲ ਰਿਹਾ ਅਤੇ ਉਹ ਲੀਡਰਾਂ ਦੀਆਂ ਜਿਹੜੀਆਂ ਨਾਕਾਮੀਆਂ ਨੇ ਉਹ ਆਪਣੀਆਂ ਨਾਕਾਮੀਆਂ ਨੂੰ ਛੁਪਾਉਣ ਵਾਸਤੇ ਦੂਜਿਆਂ ਦੇ ਸਿਰ ਦੇ ਉੱਤੇ ਕਿਵੇਂ ਦੋਸ਼ ਮੜ ਦਿੰਦੇ ਆ ਸਟੇਜਾਂ 'ਤੇ ਵੱਡੀਆਂ ਵੱਡੀਆਂ ਗੱਲਾਂ ਹੁੰਦੀਆਂ ਅਤੇ ਬਾਅਦ ਦੇ ਵਿੱਚ ਜਦੋਂ ਗਰਾਊਂਡ ਲੈਵਲ 'ਤੇ ਗੱਲ ਹੁੰਦੀ ਉਦੋਂ ਸਾਰੇ ਭੱਜ ਜਾਂਦੇ ਆ ਮੈਂ ਅੱਜ ਦੀ ਗੱਲ ਦੱਸਣ ਲੱਗਾ ਜੋ ਅੱਜ ਵਾਪਰਿਆ ਅੱਜ ਪ੍ਰੋਗਰਾਮ ਸੀਗਾ ਗੁਰਦੁਆਰਾ ਐਮ ਨਿੰਮ ਸਾਹਿਬ ਪਟਿਆਲੇ ਦੇ ਕੋਲ ਆਕੜ ਆਕੜੀ ਦੇ ਕੋਲ ਹੈ ਉੱਥੇ 5 ਹਲਕਿਆਂ ਦੇ ਲੋਕਾਂ ਨੇ ਰਾਜਪੁਰਾ ਘਨੌਰ ਸਨੌਰ ਪਟਿਆਲਾ ਇਸ ਤਰ੍ਹਾਂ 5 ਇਲਾਕੇ ਦੇ ਲੋਕਾਂ ਨੇ ਇਕੱਠੇ ਹੋ ਕੇ ਕਿਸਾਨੀ ਦੇ ਸੰਬੰਧ 'ਚ ਪ੍ਰੋਗਰਾਮ ਰੱਖਿਆ ਸੀ ਜਿਹਦੇ ਵਿੱਚ ਕਾਫੀ ਕਿਸਾਨ ਨੇਤਾ ਬੁਲਾਏ ਗਏ ਹਨ ਜਿਵੇਂ ਕੂਲ ਚੰਡੂਨੀ ਸ਼ਾਦੀਪੁਰ ਜੋਗਰਾਵ ਸਿੰਘ ਬਾਬਾ ਅਮਰੀਕ ਸਿੰਘ ਜੀ ਪਟਿਆਲੇ ਵਾਲੇ ਬਾਬਾ ਇੰਦਰ ਸਿੰਘ ਜੀ ਲਾਹੌਰਾਂ ਵਾਲੇ ਬਾਬਾ ਕਸ਼ਮੀਰਾ ਸਿੰਘ ਜੀ ਸੈਫੀ ਦੇ ਆਗੂ ਛਪਿੰਦਰ ਸਿੰਘ ਤਾਊ ਜੀ ਅਤੇ ਸਰ ਹੋਰ ਕਾਫੀ ਅਣਗਿਣਤ ਜਿਨ੍ਹਾਂ ਨੂੰ ਮੈਂ ਤਕਰੀਬਨ ਕਈਆਂ ਨੂੰ ਜਾਣਦਾ ਵੀ ਨਹੀਂ ਉਦਾਸ ਨੂੰ ਵੀ ਉਹਨਾਂ ਨੇ ਬੁਲਾਇਆ ਸੀਗਾ ਅਤੇ ਪੋਸਟਰ ਵਿੱਚ ਦਸ ਦੀ ਫੋਟੋ ਲਾਈ ਸੀ ਅਤੇ ਉਹਨਾਂ ਨੇ ਬੜੇ ਮਾਣ ਨਾਲ ਮੈਨੂੰ ਵਾਰ ਵਾਰ ਫੋਨ ਕੀਤਾ ਸੀਗਾ ਵੀ ਤੁਸੀਂ ਆਉਣਾ ਇਹ 'ਚ ਖਾਸਤ ਇਹ ਸੀ ਵੀ ਜਿਹੜਾ ਇਹ ਪ੍ਰੋਗਰਾਮ ਸੀਗਾ
ਇਹਦੇ ਵਿੱਚ ਜਿਹੜੀ ਅਗਵਾਈ ਕਰ ਰਹੇ ਸੀ ਉਹ ਕੁਝ ਜੁਝਾਰੂ ਵੀਰ ਕਰ ਰਹੇ ਸੀਗੇ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਨੇ ਜਿਨ੍ਹਾਂ ਨੇ ਸਰਕਾਰ ਜਿਨ੍ਹਾਂ ਨੂੰ ਅੱਤਵਾਦੀ ਕਹਿੰਦੀ ਆ ਭਾਈ ਗੁਰਬਾਜ ਸਿੰਘ ਪਲਿਖਣੀ ਜਗਤਾਰ ਸਿੰਘ ਹਵਾਰਾ ਜੀ ਦੇ ਜਹਿਦਾਰ ਸਾਹਿਬ ਦੇ ਉਹ ਕੇਸਵਾਲ ਵੀ ਰਹੇ ਆ ਅਸੀਂ ਪਟਿਆਲਾ ਜੇਲ੍ਹ 'ਚ ਰਹੇ ਹਾਂ ਅਤੇ ਤਕਰੀਬਨ ਪਟਿਆ ਇਸ ਸਟੇਜ ਦੇ ਉੱਤੇ ਜ਼ਿਆਦਾ ਉਹ ਲੋਕ ਮੁੰਡੇ ਵੀ ਨੌਜਵਾਨ ਸਨ ਜਿਹੜੇ ਮੇਰੇ ਨਾਲ ਜੇਲ੍ਹ 'ਚ ਰਹੇ ਆ 8 ਤੋਂ ਲੈ ਕੇ 13 ਦੇ ਵਿੱਚ ਅਸੀਂ ਜਿਹੜੇ ਇਕੱਠੇ ਰਹੇ ਹਾਂ ਪਰ ਕੁਛ ਇਹਦੇ ਵਿੱਚ ਕਿਸਾਨ ਆਗੂ ਹੁਣ ਸਾਰਿਆਂ ਨੂੰ ਪਤਾ ਨਹੀਂ ਵੀ ਅਸੀਂ ਜਿਹੜੇ ਸਾਰੇ ਕੁਛ ਸਟੇਜ 'ਤੇ 4-5 ਤੇ ਜਿਹੜੇ ਅਸੀਂ ਹਾਂ ਵੀ ਸਾਡੀ ਕੀ ਵਿਚਾਰ ਹੈ ਅਤੇ ਅਸੀਂ ਇਕੱਲਾ ਸਟੇਜ ਤੋਂ ਬੋਲਦੇ ਨਹੀਂ ਅਸੀਂ ਮਿੱਠੀਆਂ ਮਿੱਠੀਆਂ ਗੱਲਾਂ ਨਹੀਂ ਕਰਦੇ ਇਕੱਲੀਆਂ ਅਸੀਂ ਲੋਕਾਂ ਨੂੰ ਇਹ ਨਹੀਂ ਵਿਖਾਉਂਦੇ ਵੀ ਅਸੀਂ ਬੜੇ ਬਹਾਦਰ ਹਾਂ ਜੀ ਚੁੱਕ ਦਿਆਂਗੇ ਮਾਰ ਦਿਆਂਗੇ ਅਸੀਂ ਜਿਹੜੀ ਦਿੱਲੀ ਦੀ ਸੰਸਦ ਭਵਨ ਉਹਨੂੰ ਢਾ ਦਿਆਂਗੇ ਜਾਂ ਲਾਲ ਕਿਲੇ ਨੂੰ ਢਾ ਦਿਆਂਗੇ ਅਤੇ ਜਦੋਂ ਇਹੋ ਜਿਹੀ ਨੌਬਤ ਆਏ ਫਿਰ ਪੂਛ ਛੱਡਿਆਂ ਦੇ ਕਹਿੰਦੇ ਨੇ ਜੀ ਇਹਦਾ ਸਾਰਾ ਕੁਝ ਦੀਪ ਨੇ ਕਰਾਤਾ ਅਸੀਂ ਤਾਂ ਬੀਬੇ ਪੋਤਾਂ ਜੋ ਕੁਛ ਦਿੱਲੀ ਹੋਇਆ ਅੱਜ ਜਿਹੜਾ ਵਾਕਿਆ ਇੱਥੇ ਹੋਇਆ ਉਹਦੀ ਗੱਲ ਦੱਸਣ ਲੱਗਾ ਬੜੇ ਬੁਲਾਰਿਆਂ ਨੇ ਇੱਥੇ ਆਪਣੇ ਆਪਣੇ ਵਿੱਚ ਵਿਚਾਰ ਕੀਤੇ ਫੂਲ ਸਾਹਿਬ ਨੇ ਵਿਚਾਰ ਕੀਤੇ ਉਹਨਾਂ ਨੇ ਕਿਹਾ ਵੀ ਜੇ ਅਸੀਂ ਜਿਹੜਾ ਦਿੱਲੀ ਪ੍ਰੋਗਰਾਮ ਕਰਨਾ ਹੈ ਸੰਸਦ ਭਵਨ ਘੇਰਨਾ ਹੈ ਵੀ ਜੇ ਸਾਨੂੰ ਉਹਨਾਂ ਨੇ ਇੱਕ ਇੱਟਾਂ ਮਾਰਿਆ ਤਾਂ ਕੋਈ ਇੱਟਾਂ ਮਾਰਾਂਗੇ ਜੇ ਉਹਨਾਂ ਥੱਪੜ ਮਾਰਿਆ ਅਸੀਂ ਥੱਪੜ ਮਾਰਾਂਗੇ ਜਾਣੀ ਕਿ ਉਹਨਾਂ ਸਿੱਧੀ ਕਿਹਾ ਵੀ ਟੱਕਰ ਲਾਂਗੇ ਪੁਲਿਸ ਸਰਕਾਰ ਦੇ ਨਾਲ ਉੱਥੇ ਟੱਕਰ ਲਵਾਂਗੇ ਵੀ ਅਸੀਂ ਅੱਗੇ ਚੁੱਪ ਕਰਕੇ ਨਹੀਂ ਬਹਿਣਾ ਇਹ ਧਿਆਨ ਨਾਲ ਗੱਲ ਸੁਣ ਲਿਓ ਮੇਰੇ ਵੀਰੋ ਅਤੇ ਸ਼ੇਅਰ ਕਰਿਓ ਗੱਲ ਬਹੁਤ ਵੱਡੀ ਜਿਹੜੀ ਮੈਂ ਤੁਹਾਨੂੰ ਕਰਨ ਲੱਗਾ ਅਤੇ ਕਾਫੀ ਦਿਨਾਂ ਬਾਅਦ ਮੈਂ ਤੁਹਾਡੇ ਨਾਲ ਅੱਜ ਲਾਈਵ ਹੋਇਆ ਫੂਲ ਸਾਹਿਬ ਨੇ ਕਿਹਾ ਵੀ ਅਸੀਂ ਸਰਕਾਰ ਨਾਲ ਟੱਕਰ ਲਵਾਂਗੇ ਉੱਥੇ ਜੇ ਉਹਨਾਂ ਸਾਨੂੰ ਥੱਪੜ ਮਾਰਿਆ ਅਸੀਂ ਥੱਪੜ ਮਾਰਾਂਗੇ ਇੱਟ ਮਾਰੀ ਇੱਟ ਮਾਰਾਂਗੇ ਜੇ ਉਹਨਾਂ ਨੇ ਕੋਈ ਬੰਦੂਕ ਮਾਰਿਆ ਕੀ ਮਾਰੋਗੇ ਇਹ ਨਹੀਂ ਦੱਸਿਆ ਉਹਨਾਂ ਨੇ ਫਿਰ ਸ਼ਾਦੀਪੁਰ ਸਾਹਿਬ ਬੋਲੇ ਉਹਨਾਂ ਨੇ ਬੜੀਆਂ ਗੱਲਾਂ ਕੀਤੀਆਂ ਵੀ ਅਸੀਂ ਪਰਵਾਹ ਨਹੀਂ ਕਰਨੀ ਆਪਣੇ ਇਤਿਹਾਸ ਨਾਲ ਆਇਆ ਉਹਨਾਂ ਨੇ ਵੀ ਹਮੇਸ਼ਾ ਅਸੀਂ ਜੰਗਜੂ ਰਹੇ ਹਾਂ ਲੜਾਕੇ ਰਹੇ ਹਾਂ ਇੱਕ ਉਹਨਾਂ ਗੱਲ ਕੀਤੀ ਵੀ ਲੋਕ ਲੱਖੇ ਸਿਧਾਣੇ ਨੂੰ ਡਰਾਉਂਦੇ ਆ ਵੀ ਤੂੰ ਨਾ ਜਾਈ ਤੈਨੂੰ ਫੜਾ ਦੇਣਗੇ ਇਹ ਕਹਿੰਦਾ ਸਵਾਦੀਪੁਰ ਸਾਹਿਬ ਕਹਿੰਦੇ ਕਿ ਜੇ ਲੱਖੇ ਨੂੰ ਪੁਲਿਸ ਫੜਨ ਆਈ ਤਾਂ ਪਹਿਲਾਂ ਸਾਨੂੰ ਫੜੇਗੀ ਫਿਰ ਲੱਖੇ ਨੂੰ ਫੜੇਗੀ ਇਹ ਧਿਆਨ ਨਾਲ ਗੱਲ ਸੁਣ ਲਿਓ ਜਿਹੜੀਆਂ ਗੱਲਾਂ ਹੋਈਆਂ ਇਹ ਇਹਨਾਂ ਕੀਤੀਆਂ ਸਾਰੀਆਂ ਗੱਲਾਂ ਸੁਣਦਾ ਰਿਹਾ ਜਦੋਂ ਮੇਰੀ ਵਾਰੀ ਆਈ ਮੈਨੂੰ ਟਾਈਮ ਮਿਲਿਆ ਅਤੇ ਮੈਂ ਉਹ ਗੱਲ ਉੱਥੇ ਕੀਤੀ ਕਿ ਜਿਹੜੇ ਤੁਸੀਂ ਸਾਰੇ ਬੈਠੇ ਹੋ ਬਹੁਤੇ ਭਗਤ ਸਿੰਘ ਨੂੰ ਆਪਣਾ ਆਦਰਸ਼ ਮੰਨਦੇ ਆ ਬੜੇ ਖੁਸ਼ ਹੋਏ ਵੀ ਅਸੀਂ ਆਦਰਸ਼ ਮੰਨਦੇ ਹਾਂ ਅਤੇ ਭਗਤ ਸਿੰਘ ਜਿਹੜਾ ਮੌਕੇ ਦੀ ਸਰਕਾਰ ਦਾ ਉਸ ਟਾਈਮ ਜਿਹੜੀ ਸਰਕਾਰ ਸੀ ਉਹਦਾ ਬਾਗੀ ਸੀ ਉਹ ਅਤੇ ਉਹਨੂੰ ਅੱਤਵਾਦੀ ਕਹਿੰਦੀ ਸਰਕਾਰ ਅੱਜ ਤੁਸੀਂ ਸਾਰੇ ਭਾਰਤ ਸਰਕਾਰ ਦੇ ਬਾਗੀ ਹੋ ਕਿਉਂਕਿ ਜਿਹੜਾ ਕਾਨੂੰਨ ਨਾ ਮੰਨੇ ਉਹ ਬਾਗੀ ਹੁੰਦਾ ਅਤੇ ਆਪਾਂ ਸਰਕਾਰ ਦੇ ਕਾਨੂੰਨ ਨਹੀਂ ਮੰਨ ਰਹੇ ਅਤੇ ਬਾਗੀ ਹਾਂ ਅਤੇ ਤੁਸੀਂ ਸਾਰੇ ਬਾਗੀ ਹੋ ਅਤੇ ਮੈਨੂੰ ਬੜੀ ਖੁਸ਼ੀ ਹੋਈ ਆ ਕਿ ਮੈਂ ਇੰਨੇ ਬਾਗੀਆਂ ਦੇ ਵਿੱਚ ਖੋਲ੍ਹ ਕੇ ਬੋਲਣ ਦਾ ਮੈਨੂੰ ਬੜਾ ਮਾਣ ਹੈ ਕਿ ਇੰਨੇ ਅਣਖ ਜਿਹੜਾ ਬਾਗੀ ਹੁੰਦਾ ਅਣਖੀ ਹੁੰਦੇ ਨੇ ਅਣਖੀ ਹੁੰਦੇ ਨੇ ਬਾਗੀ ਜਿਹੜੇ ਆ ਉਹ ਆਮ ਬੰਦਾ ਬਾਗੀ ਨਹੀਂ ਹੋ ਸਕਦਾ ਸਰਕਾਰ ਦਾ ਬਾਗੀ ਹੋਏਗਾ ਜਿਹਦੇ ਅਣਖ ਹੋਏ ਜਿਹੜਾ ਜਿਹੜਾ ਸਰਕਾਰ ਨਾਲ ਟੱਕਰ ਲੈਣੀ ਜਾਣਦਾ ਹੋਵੇ ਸਰਕਾਰ ਦੇ ਗਲਤ ਨੀਤੀਆਂ ਦੇ ਖਿਲਾਫ਼ ਬੋਲਣਾ ਜਾਣਦਾ ਹੋਵੇ ਹਮੇਸ਼ਾ ਉਹ ਬਾਗੀ ਹੁੰਦਾ ਸ਼ੇਅਰ ਕਰ ਦਿਓ ਮੇਰੇ ਵੀਰੋ ਜਿਹੜੇ ਵੇਖਣ ਦਿਓ ਇਹ ਗੱਲ ਬਹੁਤ ਜ਼ਰੂਰੀ ਹੈ ਤੁਹਾਨੂੰ ਦੱਸਣ ਲੱਗਾ ਮੈਂ ਅੱਜ ਉੱਥੇ ਕੀ ਸਟੇਜ 'ਤੇ ਕੀ ਹੋਇਆ ਮੈਨੂੰ ਸਟੇਜ ਤੋਂ ਬੋਲਰ ਉੱਤੋਂ ਰੋਕਿਆ ਕਿਉਂ ਗਿਆ ਮੇਰਾ ਸਟੇਜ ਤੋਂ ਮੈਂ ਕਿਉਂ ਬੰਦ ਕੀਤਾ ਗਿਆ ਉਹ ਸਾਰੀ ਗੱਲ ਸੁਣਿਓ ਕਿ ਇਹਨਾਂ ਨੇ ਸਟੇਜ ਤੋਂ ਮੈਂ ਕਿਹੀ ਬੰਦ ਕਰ ਦਿੱਤਾ ਜਦੋਂ ਮੈਂ ਬੋਲ ਰਿਹਾ ਸੀ ਅਤੇ ਮੈਂ ਬੋਲਿਆ ਕੀ ਉਹ ਤੁਹਾਨੂੰ ਦੱਸਣਾ ਇੱਥੋਂ ਤੱਕ ਸਾਰੇ ਬਹੁਤ ਖੁਸ਼ ਵੀ ਬਾਗੀ ਹਾਂ ਅਸੀਂ ਸਾਰੇ ਬਾਗੀ ਹਾਂ ਇਹ ਵੀ ਗੱਲ ਜਦੋਂ ਹੋਈ ਵੀ ਚ ਫੂਲ ਸਾਹਿਬ ਨੇ ਕਿਹਾ ਕਿ ਅਸੀਂ ਸਰਕਾਰ ਦੇ ਨਾਲ ਟੱਕਰ ਲਵਾਂਗੇ ਲੜਾਈ ਲਵਾਂਗੇ ਅਤੇ ਮੈਂ ਕਿਹਾ ਵੀ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ ਪਰ ਜਿਨ੍ਹਾਂ ਨੇ ਟੱਕਰ ਲਈ ਆ ਸਰਕਾਰ ਦੇ ਨਾਲ ਪੁੱਛ ਕੇ ਵੇਖੋ ਕਿ ਇਹ ਮੇਰੇ ਨਾਲ ਗੁਰਬਾਜ ਸਿੰਘ ਸੰਧੂ ਸਾਹਿਬ ਖੜ੍ਹੇ ਆ ਇਹਨਾਂ ਨੇ ਕਿੰਨੀ ਪੁਲਿਸ ਦੀ ਕੁੱਟ ਖਾਧੀ ਆ ਸਜ਼ਾ ਹੋਈ ਕਿੰਨੀ ਜੇਲ੍ਹ ਕੱਟੀ ਆ ਉੱਥੇ ਹੋਰ ਸੈਫੀ ਦੇ ਆਗੂ ਸਨ ਪੁਸ਼ਪਿੰਦਰ ਸਿੰਘ ਤਾਊ ਉਹ ਵੀ ਜੇਲ੍ਹ 'ਚ ਮੇਰੇ ਨਾਲ ਆਇਆ ਗੋਲਡੀ ਸੀ ਉੱਥੇ ਰੰਧਾਵਾ ਉਹਨਾਂ ਵੀ ਜੇਲ੍ਹ ਕੱਟੀ ਆ ਵੀ ਗੱਲ ਚੱਲ ਰਹੀ ਸੀ ਵੀ ਜਿਨ੍ਹਾਂ ਨੇ ਸਰਕਾਰ ਦੇ ਨਾਲ ਟੱਕਰ ਲਈ ਹੈ ਨਾ ਗਰਾਊਂਡ ਲੈਵਲ 'ਤੇ ਉਹਨਾਂ ਨੂੰ ਪੁੱਛ ਕੇ ਵੇਖੋ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਜੋਗਰਾ ਸਾਹਿਬ ਬੋਲ ਕੇ ਗਏ ਸੀਗੇ ਵੀ ਅਸੀਂ ਫੱਟੇ ਚੱਕ ਦਿਆਂਗੇ ਪੰਜਾਬ ਦਾ ਨੌਜਵਾਨ ਜਾਗ ਪਏ ਅਸੀਂ ਇੱਟ ਨਾਲ ਇੱਟ ਖੜਕਾ ਦਿਆਂਗੇ ਪਰ ਜਿਨ੍ਹਾਂ ਨੇ ਇੱਟ ਨਾਲ ਇੱਟ ਖੜਕਾਈ ਹੈ ਉਹਨਾਂ ਦੇ ਹੱਕ ਲਈ ਕਦੋਂ ਗੱਲ ਕੀਤੀ ਆਪਾਂ ਜਿਹੜੇ ਜੇਲ੍ਹਾਂ 'ਚ ਬੰਦ ਬੈਠੇ ਨੇ ਜਿਹੜੇ ਬੰਦੀ ਸਿੰਘ ਨੇ ਨੌਜਵਾਨ ਉਹਨਾਂ ਨੇ ਸਰਕਾਰ ਦੀ ਇੱਟ ਨਾਲ ਇੱਟ ਖੜਕਾਈ ਤਾਂ ਉਹਨਾਂ ਦੇ ਵਾਸਤੇ ਕਦੋਂ ਗੱਲ ਕੀਤੀ ਅੱਜ ਆਪਾਂ ਕਹਿ ਰਹੇ ਹਾਂ ਸਟੇਜ 'ਤੇ ਸਾਰੇ ਨੌਜਵਾਨ ਜੋਗਰਾ ਸਾਹਿਬ ਬੜੀਆਂ ਗੱਲ ਗਰਮ ਗੱਲਾਂ ਕਰਦੇ ਆ ਇਹ ਪਤਾ ਹੈਗਾ ਵੀ ਜੇਲ੍ਹਾਂ 'ਚ ਬੰਦ ਨੌਜਵਾਨ ਹੈਗੇ ਨੇ ਅਸੀਂ ਉਹਨਾਂ ਦੀ ਰਿਹਾਈ ਦੀ ਗੱਲ ਕਿਉਂ ਨਹੀਂ ਕਰ ਰਹੇ ਠੀਕ ਹੈ ਕਿਸਾਨੀ ਮੁੱਦਾ ਚੱਲਦਾ ਫਿਰ ਕਿਸਾਨੀ ਮੁੱਦੇ ਦਾ ਕਰੋ ਇੱਕ ਬੰਦੇ ਤਾਂ ਕਹਿੰਦੇ ਹਾਂ ਵੀ ਕਿਸਾਨੀ ਮੁੱਦਾ ਚੱਲਦਾ ਹੈ ਸਿਰਫ ਕਿਸਾਨੀ ਦੀ ਗੱਲ ਕਰਨੀ ਹੈ ਇੱਕ ਬੰਦੇ ਅਸੀਂ ਜ਼ਰੂਰ ਆਪਣੇ ਆਪ ਨੂੰ ਉੱਥੇ ਸਾਬਤ ਕਰਦੇ ਹਾਂ ਵੀ ਮੈਂ ਜਿਹੜਾ ਸਭ ਤੋਂ ਖਤਰਨਾਕ ਹਾਂ ਅਤੇ ਮੈਂ ਸਰਕਾਰ ਤੋਂ ਡਰਦਾ ਨਹੀਂ ਮੈਂ ਸਰਕਾਰ ਨਾਲ ਪੰਗਾ ਲੈ ਲਵਾਂਗਾ ਮੈਂ ਸਰਕਾਰ ਦੇ ਨਾਲ ਨੌਜਵਾਨ ਨੂੰ ਕਹਿ ਰਿਹਾ ਵੀ ਉੱਠ ਜਾਓ ਹਥਿਆਰ ਚੁੱਕ ਲਓ
ਤੇ ਜਦੋਂ ਹਥਿਆਰ ਚੁੱਕਣ ਦੀ ਗੱਲ ਆਉਂਦੀ ਹੈ ਉੱਥੇ ਪਰ ਕਹਿੰਦੇ ਜੀ ਮੈਂ ਤੇ ਸਰੀ ਬੰਦਾ ਮੈਂ ਤੇ ਸਰਕਾਰ ਦਾ ਆਗਿਆਕਾਰੀ ਪੋਤਾ ਇਹ ਤੇ ਦੀਪ ਸਿੱਧੂ ਹੀ ਗਲਤ ਬੰਦਾ ਸੀ ਜਿਹਨੇ ਸਾਰਿਆਂ ਨੂੰ ਲੈ ਗਿਆ ਲਾਲ ਕਿਲੇ ਜੇ ਤੇ ਸਰਕਾਰ ਪਰਚੇ ਦਰਜ ਕਰਦੀ ਏ ਤੇ ਦੋਸ਼ੀ ਇੱਕ ਸਾਬਤ ਕੀਤਾ ਜਾਂਦਾ ਕਿ ਸਾਰਾ ਦੋਸ਼ੀ ਜਿਹੜਾ ਹੈ ਉਹ ਦੀਪ ਸਿੱਧੂ ਦੇ ਆ ਜੇ ਵਾਹਵਾ ਮਿਲਦੀ ਵੀ ਵਾਹ ਕਮਾਲ ਕਰਤੀ ਕਿਸਾਨ ਆਗੂਆਂ ਨੇ ਕਿ ਲਾਲ ਕਿਲੇ ਝੰਡਾ ਚੜ੍ਹਾ ਚਲਾਤਾ ਕਿਸੇ ਨੇ ਪਰਚਾ ਦਰਜ ਨਾ ਹੁੰਦਾ ਤੇ ਮੈਨੂੰ ਲੱਗਦਾ ਦੀਪ ਸਿੱਧੂ ਦਾ ਨਾਲ ਹੀ ਲੈਣਾ ਸਾਰੇ ਕਿਸਾਨ ਆਗੂਆਂ ਨੇ ਕਹਿਣਾ ਸੀ ਮੇਰੀ ਜਥੇਬੰਦੀ ਨੇ ਝੰਡਾ ਚੜ੍ਹਾਇਆ ਦੂਜੇ ਨੇ ਕਹਿਣਾ ਸੀ ਮੇਰੀ ਜਥੇਬੰਦੀ ਨੇ ਝੰਡਾ ਚੜ੍ਹਾਇਆ ਜਦੋਂ ਪੈ ਗਿਆ ਪਰਚਾ ਉਦੋਂ ਹੋ ਗਿਆ ਜੀ ਸਿੱਧੂ ਨੇ ਕਰਾਇਆ ਸਿੱਧੂ ਨੇ ਕਰਾਇਆ ਸਿੱਧੂ ਨੇ ਕਰਾਇਆ ਧਿਆਨ ਨਾਲ ਗੱਲਾਂ ਸੁਣਿਓ ਅਸੀਂ ਜ਼ਿਆਦਾ ਫੇਸਬੁੱਕ ਤੇ ਜਿਹੜੇ ਹੀਰੋ ਹੁੰਦੇ ਆ ਨਾ ਉਹਨਾਂ ਨੂੰ ਆਪਣਾ ਆਗੂ ਮੰਨ ਲੈਂਦੇ ਆ ਜਿਹਦੇ ਉੱਤੇ ਜਿਹਦੀ ਫੇਸਬੁੱਕ ਤੇ ਜ਼ਿਆਦਾ ਚਰਚਾ ਹੋ ਜਾਏ ਜਾਂ ਜਿਹਦੀ ਫੇਸਬੁੱਕ ਤੇ ਵੀਡੀਓ ਚੱਲ ਜੇ ਇਹ ਗਰਮ ਬੋਲੋਗੇ ਤੇ ਤੁਹਾਡੀ ਵੀਡੀਓ ਚੱਲੇਗੀ ਸ਼ੇਅਰ ਕਰ ਦਿਓ ਵੀਰੋ ਮੇਰੇ ਜਿਹੜੇ ਵੇਖਣ ਦੇ ਧਿਆਨ ਕਰਿਓ ਤੁਸੀਂ ਗਰਮ ਬੋਲੋਗੇ ਉੱਥੇ ਮਾਰ ਮਰਾਂ ਦੀ ਗੱਲ ਕਰੋਗੇ ਤੁਹਾਡੀਆਂ ਵੀਡੀਓ ਵਾਇਰਲ ਹੋਣਗੀਆਂ ਤੇ ਤੁਸੀਂ ਫਿਰ ਸਾਡੇ ਜਿਹੜੇ ਨੌਜਵਾਨ ਨੇ ਉਹਨੂੰ ਫਿਰ ਆਪਣਾ ਆਗੂ ਮੰਨ ਲੈਂਦੇ ਆ ਪਰ ਜਦੋਂ ਉਸ ਆਗੂ ਦੇ ਉੱਤੇ ਪਰਚਾ ਪੈਣ ਦਾ ਨੌਬਤ ਆਉਂਦੀ ਹੈ ਜਿਹੜਾ ਬੋਲਿਆ ਹੁੰਦਾ ਫਿਰ ਉਹ ਨਾ ਪਿਆਲੇ ਆਇਆ ਹਾਂ ਬੀਬਾ ਪੁੱਤ ਬਣ ਜਾਂਦਾ ਕਹਿੰਦਾ ਹਮ ਤੋ ਸਰਕਾਰ ਕੇ ਬੀਬੇ ਪੁੱਤ ਹੈ ਹਮ ਤੋ ਤਿਰੰਗੇ ਦਾ ਸਨਮਾਨ ਕਰਤੇ ਹੈ ਪਰ ਜੇ ਕਿਤੇ ਉਦੋਂ ਗਲਤੀ ਦੇ ਨਾਲ ਕੋਈ ਵਧੀਆ ਕੰਮ ਹੋ ਜਾਂਦਾ ਹੈ ਉਦੋਂ ਹੀਰੋ ਬਣਦਾ ਮੈਂ ਹੀਰੋ ਹਾਂ ਤੇ ਜਦੋਂ ਪਰਚੇ ਦਾ ਡਰ ਪੈ ਜਾਂਦਾ ਫਿਰ ਕਹਿੰਦੇ ਨੇ ਵੀ ਮੈਂ ਤੇ ਬੀਬਾ ਪੁੱਤ ਦਾ ਸਰਕਾਰ ਦਾ ਇਸ ਕਰਕੇ ਮੈਂ ਨੌਜਵਾਨਾਂ ਨੂੰ ਧਿਆਨ ਕਹਿਣਾ ਚਾਹੁੰਦਾ ਧਿਆਨ ਰੱਖਿਓ ਕਿ ਜਿਹੜਾ ਘਰੋਂ ਤੁਰਦਾ ਹੈ ਨਾ ਵੀ ਮੈਂ ਆਹ ਕੰਮ ਕਰਨ ਚੱਲਿਆ ਤੇ ਉਹਦਾ ਨਤੀਜਾ ਕੀ ਨਿਕਲਣਾ ਹੈ ਪਰਚੇ ਪੈ ਸਕਦੇ ਆ ਘਰ ਬਾਰ ਉੱਜੜ ਸਕਦਾ ਹੈ ਕੁੱਟ ਪੈ ਸਕਦੀ ਆ ਗੋਲੀ ਵੱਜ ਸਕਦੀ ਆ ਉਹਦੇ ਆਗੂ ਜ਼ਰੂਰ ਹੈ ਜਿਹੜਾ ਘਰੋਂ ਸੁਰ ਕੇ ਚੱਲਦਾ ਹੈ ਤੇ ਜਿਹੜਾ ਘਰੋਂ ਗਿਆ ਹੁੰਦਾ ਤਮਾਸ਼ਾ ਵੇਖਣ ਤੇ ਅਚਨਚ ਤੋਂ ਉੱਤੋਂ ਹੋ ਜੇ ਕੰਮ ਇਹੋ ਜਿਹਾ ਵੀ ਜਿਹਦੀ ਆ ਵਾਇਰਲ ਹੋ ਜਾਣ ਵੀਡੀਓ ਤੇ ਤੁਸੀਂ ਉਹਨੂੰ ਆਗੂ ਮੰਨ ਲਓ ਪਰ ਜਦੋਂ ਉਹਨੂੰ ਪਤਾ ਲੱਗ ਜੇ ਬਾਅਦ ਚ ਵੀ ਇਹ ਵੀਡੀਓ ਵਾਇਰਲ ਹੋ ਗਈ ਤੇ ਮੇਰੇ ਤੇ ਪਰਚਾ ਪੈ ਜਾਣਾ ਤੇ ਉਹ ਬਾਅਦ ਦੇ ਵਿੱਚ ਵੀਡੀਓ ਪਾ ਕੇ ਮਾਫੀ ਮੰਗ ਜੇ ਪਰ ਤੁਹਾਡੇ ਭਾਵਨਾ ਨਾਲ ਕੀ ਬੀਤਦੀ ਹੈ ਇਹ ਗੱਲਾਂ ਧਿਆਨ ਕਰਿਓ ਵੀ ਜਿਹੜਾ ਸਿਰਫ ਅਸੀਂ ਫੇਸਬੁੱਕ ਹੀ ਸਿਰਾਂ ਦੇ ਸਪੋਰਟਰ ਨਹੀਂ ਬੰਨਾ ਜਿਹੜੇ ਗਰਾਊਂਡ ਦੇ ਉੱਤੇ ਚੱਲਦੇ ਆ ਉਹਦਾ ਧਿਆਨ ਕਰੋ ਕਿਹੜੇ ਕਿੰਨੇ ਗਰਾਊਂਡ ਦੇ ਚੱਲਿਆ ਕਿੰਨੇ ਆਪਣਾ ਘਰ ਬਾਰ ਜਾੜਿਆ ਕਿੰਨੇ ਆਪਣੇ 10 ਸਾਲਾਂ ਦੇ ਵਿੱਚ ਸੰਘਰਸ਼ ਰਾਹੀਂ ਬਹੁਤ ਮਹਿਲ ਮਲਾਰੇ ਬਣਾ ਰਹੇ ਆ ਜਾਂ ਜ਼ਮੀਨਾਂ ਬਣਾ ਲਈਆਂ ਜਾਂ ਕਿੰਨਾ 10 ਸਾਲਾਂ ਦੇ ਵਿੱਚ ਜਿਹੜਾ ਕੁਝ ਹੈਗਾ ਸੀ ਉਹ ਗਵਾਲਿਆ ਤੇ 10 ਸਾਲਾਂ ਦਾ ਉਹਨਾਂ ਦੇ ਘਰ ਦਾ ਉਹਦਾ ਜਿਹੜਾ ਜਾਇਦਾਦ ਹੈ ਉਹਦੇ ਵਿੱਚ ਝਾਤੀ ਮਾਰ ਲਿਆ ਕਰੋ ਜੇ ਤੇ ਕੋਈ 10 ਸਾਲਾਂ ਜੋ ਬੰਦੇ ਦਾ ਨੁਕਸਾਨ ਹੋਇਆ ਉਹ ਡਾਊਨ ਹੋਇਆ ਉਹ ਸਮਝੋ ਵੀ ਸਹੀ ਲੜ ਰਿਹਾ ਤੇ ਜਿੰਨੇ 10 ਸਾਲਾਂ ਦੇ ਵਿੱਚ ਸੰਘਰਸ਼ 'ਚ ਆ ਕੇ ਜਾਂ ਇਸ 'ਚ ਆ ਕੇ ਬਹੁਤ ਕੁਝ ਤਰੱਕੀ ਪ੍ਰਾਪਤ ਕਰ ਲਈ ਆ ਫਿਰ ਉਹ ਤੇ ਕਿੰਨਾ ਕੁਝ ਗੱਲ ਹੈਗੀ ਆ ਬਾਕੀ ਜੇ ਕੋਈ ਬਿਜ਼ਨਸ ਕਰਦਾ ਸਾਈਡ ਦੇ ਵੱਖਰੀ ਉਹ ਗੱਲ ਵੱਖਰੀ ਆ ਸੋ ਅੱਜ ਦੀ ਜਿਹੜੀ ਮੈਂ ਗੱਲ ਕਰ ਰਿਹਾ ਮੇਰੇ ਵੀਰੋ ਸ਼ੇਅਰ ਕਰਿਓ ਕਿ ਜਦੋਂ ਇਹ ਫੂਲ ਨੇ ਗੱਲ ਕੀਤੀ ਵੀ ਜੇ ਤੇ ਲੱਖੇ ਸਦਾਣੇ ਨੂੰ ਪੁਲਿਸ ਫੜਨ ਆਉਂਦੀ ਆ ਤੇ ਪਹਿਲਾਂ ਸਾਨੂੰ ਫੜੇਗੀ ਫਿਰ ਲੱਖੇ ਨੂੰ ਫੜੇਗੀ ਤੇ ਜਦੋਂ ਮੈਂ ਸਟੇਜ ਤੇ ਇਹ ਗੱਲ ਪੁੱਛੀ ਕਿ ਸ਼ਾਦੀਪੁਰ ਸਾਹਿਬ ਤੁਸੀਂ ਇਹ ਗੱਲ ਕੀਤੀ ਇਸ ਸਟੇਜ ਤੇ ਮੈਂ ਪੁੱਛਣਾ ਚਾਹੁੰਦਾ ਕਿ ਜਦੋਂ ਦੀਪ ਸਿੱਧੂ ਨੂੰ ਪੁਲਿਸ ਫੜਨ ਆਏ ਸੀ ਉਦੋਂ ਤੁਸੀਂ ਇਹ ਬਿਆਨ ਕਿਉਂ ਨਹੀਂ ਲਾਇਆ ਦੀਪ ਸਿੱਧੂ ਵੀ ਤੇ ਉਸੇ ਕਿਸਾਨ ਮੋਰਚੇ ਦਾ ਹਿੱਸਾ ਸੀ ਨਾ ਦੀਪ ਸਿੱਧੂ ਤੇ ਵੀ ਉਹੀ ਕੇਸ ਪਿਆ ਜੋ ਲੱਖੇ ਤੇ ਪਿਆ ਉਹ ਵਾਸਤੇ ਤੇ ਦੀਪ ਸਿੱਧੂ ਗਦਾਰ ਜੇ ਲੱਖੇ ਨੂੰ ਪੁਲਿਸ ਫੜਨ ਆਉਂਦੀ ਹੈ ਤੁਸੀਂ ਕਹਿੰਦੇ ਹੋ ਪਹਿਲਾਂ ਸਾਨੂੰ ਫੜੇਗੀ ਫਿਰ ਲੱਖੇ ਨੂੰ ਫੜੇਗੀ ਇਹ ਦੋਹਰੀ ਨੀਤੀ ਕਿਉਂ ਇਹ ਦੁੱਗਲੀ ਨੀਤੀ ਕਿਉਂ ਨੌਜਵਾਨੋ ਸਮਝੋ ਮੈਨੂੰ ਸਟੇਜਾਂ ਤੇ ਬੋਲਣ ਦਿੱਤਾ ਜਾਂਦਾ ਤੁਸੀਂ ਵੇਖਿਆ ਹੋਣਾ ਤਕਰੀਬਨ ਸਟੇਜਾਂ ਤੇ ਮੇਰੀ ਫੋਟੋ ਤੇ ਲੱਗਣ ਦੂਰ ਦੀ ਗੱਲ ਮੈਨੂੰ ਬੋਲਣ ਨਹੀਂ ਦਿੱਤਾ ਜਾਂਦਾ ਟਾਈਮ ਦੇ ਬੜੀ ਦੂਰ ਦੀ ਗੱਲ ਆ ਪਰ ਅੱਜ ਸਟੇਜ ਤੇ ਉਹ ਆਗੂ ਉਹ ਬੰਦੇ ਹਨ ਜਿਨ੍ਹਾਂ ਨੇ ਆਪਣੇ ਪਿੰਡੇ ਤੇ ਝੱਲਿਆ ਜਿਨ੍ਹਾਂ ਨੇ ਸਾਰਾ ਕੁਝ ਉਤਰਾਅ ਚੜ੍ਹਾ ਵੇਖੇ ਨੇ ਇਸ ਕਰਕੇ ਉਹਨਾਂ ਮੇਰੀ ਫੋਟੋ ਵੀ ਲਾਈ ਤੇ ਮੈਨੂੰ ਬੁਲਾਇਆ ਵੀ ਪਰ ਉਹਨਾਂ ਦੀ ਜਿਹੜੀ ਕਮੇਟੀ ਸੀ ਉਹਦੇ ਵਿੱਚ ਹੀ ਪੂਰਾ ਯੋਧਿਕ ਸ਼ਬਦ ਛਿੜ ਗਿਆ ਮੇਰੇ ਬੋਲਣ ਤੇ ਵੀ ਮੈਨੂੰ ਅੱਧ 'ਚੋਂ ਬੋਲਣੋਂ ਬੰਦ ਕਰਨ ਲੱਗੇ ਪਰ ਜਿਹੜੇ ਮੇਰੇ ਨਾਲ ਜਿਨ੍ਹਾਂ ਨੇ ਬੁਲਾਇਆ ਸੀ ਉਹ ਵੀਰਾਂ ਦਾ ਬੜਾ ਧੰਨਵਾਦ ਸਟੈਂਡ ਲੈ ਕੇ ਕਹਿੰਦੇ ਬਗੀਚਾ ਸਿੰਘ ਤੇ ਬੋਲੇਗਾ ਉਹਨਾਂ ਆਪਣੀ ਟੀਮ ਦੇ ਨਾਲ ਪੂਰਾ ਪੰਗਾ ਲਿਆ ਤੇ ਉਹਨਾਂ ਨੇ ਬੈਕ ਦੁਬਾਰੇ ਚਲਵਾਇਆ ਤੇ ਮੈਨੂੰ ਪੂਰਾ ਟਾਈਮ ਦਿੱਤਾ ਬੋਲਣ ਵਾਸਤੇ ਬਾਅਦ ਪਰ ਇੱਕ ਵਾਰੀ ਉੱਥੇ ਪੂਰਾ ਹੋ ਗਿਆ ਮੈਂ ਵੀ ਬੰਦ ਕਰਤਾ ਸਿਰਫ ਇਸ ਗੱਲ ਤੇ ਵੀ ਦੀਪ ਸਿੱਧੂ ਦਾ ਨਾਂ ਕਿਉਂ ਲੈ ਲਿਆ ਹੈ ਨਾ ਹੈਰਾਨ ਦੀ ਗੱਲ ਦੀਪ ਸਿੱਧੂ ਵੀ ਕਿਸਾਨ ਮੋਰਚੇ ਦਾ ਇੱਕ ਆਗੂ ਹੈ ਉਹਦੇ ਪਰਚਾ ਤਾਂ ਦਰਜ ਹੋਇਆ ਉਹ ਜੇਲ੍ਹ 'ਚ ਗਿਆ ਤੇ ਜੇ ਉਹਦੇ ਇੱਕ ਨਾਲ ਦੇ ਦੂਜੇ ਸਾਥੀ ਤੇ ਪਰਚਾ ਦਰਜ ਉਹਨੂੰ ਤੇ ਬਚਾਉਣ ਦੀ ਗੱਲ ਕਰਦੇ ਆ ਤੇ
ਦੀਪ ਸਿੱਧੂ ਕਿੰਨੇ ਗਦਾਰ ਏ ਇਹ ਕਿਵੇਂ ਕਿਹਾ ਕਿ ਨੈਟ ਬੰਦ ਹੋ ਜਾਂਦਾ ਇਸ ਕਰਕੇ ਕਈ ਗੱਲਾਂ ਜਿਹੜੀਆਂ ਰੁਕ ਜਾਂਦੀਆਂ ਨੇ ਤੇ ਮੈਂ ਕਹਿ ਰਿਹਾ ਜਿਹੜੇ ਮੇਰੇ ਵੀਰ ਬਿੰਦੇ ਬਾਈ ਸ਼ੇਅਰ ਕਰਿਓ ਕਿਉਂਕਿ ਸਾਡੀ ਨਾ ਤੇ ਕਿਸੇ ਮੀਡੀਆ ਨੇ ਖਬਰ ਲਾਣੀ ਹੁੰਦੀ ਹੈ ਮੇਰੀਆਂ ਵੀਡੀਓ ਜਿਹੜੀਆਂ ਨਾ ਉਹ ਕੋਈ ਚੈਨਲ ਵਾਇਰਲ ਨਹੀਂ ਕਰਦਾ ਜਿਵੇਂ ਆਮ ਹੋਰ ਜੇ ਕੋਈ ਮੈਂ ਬੋਲੇ ਉਹਦੀ ਵੀਡੀਓ ਬਹੁਤ ਵਾਇਰਲ ਹੋ ਜਾਂਦੀ ਆ ਉਹ ਚੈਨਲ ਲਾਉਂਦੇ ਆ ਪਰ ਮੇਰੀਆਂ ਵੀਡੀਓ ਸਪੈਸ਼ਲ ਰੋਕ ਲੱਗੀ ਹੈ ਮੇਰੀਆਂ ਵੀਡੀਓ ਇੱਕ ਚੈਨਲ ਪਾਉਂਦਾ ਸੀ ਆਪਣਾ ਸਾਂਝਾ ਪੰਜਾਬ ਤੇ ਸਰਕਾਰ ਨੇ ਉੱਤੇ ਵੈਨ ਲਾਤਾ ਸੀ ਉਹਨੂੰ ਡੱਕਿਆ ਵੀ ਸੀਗਾ ਤੇ ਹੋਰ ਜਿੰਨੇ ਵੀ ਕਈ ਨੇ ਚੈਨਲ ਜਿਹਨਾਂ ਮੇਰੇ ਇੰਟਰਵਿਊ ਲਈਆਂ ਵੀ ਹੁੰਦੀਆਂ ਉਹ ਵੀ ਨਹੀਂ ਚਲਾਉਂਦੇ ਇਸ ਕਰਕੇ ਮੇਰਾ ਪੇਜ ਇਹ ਵੀ ਕਈ ਵਾਰੀ ਬੰਦ ਕੀਤਾ ਇਹਨਾਂ ਨੇ ਪਰ ਆਹ ਪੇਜ ਤੁਹਾਡੇ ਕੋਲ ਹੈਗਾ ਜੇ ਤੁਸੀਂ ਸਪੋਰਟ ਕਰਦੇ ਹੋ ਇਹਨੂੰ ਸ਼ੇਅਰ ਕਰੋਗੇ ਤੇ ਗੱਲ ਧਿਆਨ ਨਾਲ ਸੁਣਿਓ ਵੀ ਕੀ ਹੋਇਆ ਦੀਪ ਸਿੱਧੂ ਦਾ ਮੈਂ ਨਾਂ ਲਿਆ ਤੇ ਮੇਰੇ ਤੋਂ ਮੈਂ ਖੋਣ ਦੀ ਕੋਸ਼ਿਸ਼ ਕੀਤੀ ਗਈ ਵੀ ਦੀਪ ਸਿੱਧੂ ਦਾ ਨਾਂ ਨਹੀਂ ਲੈਣਾ ਤੇ ਕਿਉਂ ਯਾਰ ਇਹ ਦੋਹਰੀ ਨੀਤੀ ਕਿਉਂ ਇਹ ਕਿਸਾਨ ਆਗੂਆਂ ਤੋਂ ਆਪਾਂ ਕੀ ਆਸ ਰੱਖ ਸਕਦੇ ਹਾਂ ਕਿ ਸਾਨੂੰ ਜੰਗ ਜਿੱਤ ਕੇ ਦੇਣਗੇ ਆਗੂ ਉਹ ਹੁੰਦਾ ਜਿਨੇ ਮੂੰਹ ਚੋਂ ਜੋ ਇੱਕ ਵਾਰੀ ਬਿਆਨ ਕੱਢਤਾ ਉੱਤੇ ਫੁੱਲ ਚੜਾਉਂਦੇ ਆ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਉਹ ਜੋ ਕਹਿੰਦੇ ਸੀ ਕਰਕੇ ਵਿਖਾਉਂਦੇ ਸੀ ਉਸ ਤੋਂ ਬਾਅਦ ਕੀ ਕੁਝ ਹੋਇਆ ਕਿੰਨੀਆਂ ਸ਼ਹਾਦਤਾਂ ਹੋਈਆਂ ਅੱਜ ਸਟੇਜ ਤੇ ਗੱਲ ਕੀਤੀ ਗਈ ਜੋਗਰਾਜ ਸਿੰਘ ਨੇ ਕਿਹਾ ਕਿ ਅੱਜ ਤੋਂ ਜੋ 40 ਸਾਲ ਪਹਿਲਾਂ ਨੌਜਵਾਨ ਜੋ ਸੀਗਾ ਅੱਜ ਫੇਰ ਏ ਤੇ ਮੈਂ ਕਿਹਾ ਜੇ 40 ਸਾਲ ਪਹਿਲਾਂ ਜੋ ਸੀ ਜਿਹੜੇ ਸਿੰਘ ਉਹ ਜੋਸ਼ ਦੇ ਵਿੱਚ ਜੇਲ੍ਹਾਂ 'ਚ ਬੰਦ ਨੇ ਉਹਨਾਂ ਦੀ ਗੱਲ ਕਿਉਂ ਨਹੀਂ ਕੀਤੀ ਜਾਂਦੀ ਨਵੇਂ ਤਿਆਰ ਕਰਕੇ ਅਸੀਂ ਭੇਜਨੇ ਆ ਜ਼ਰੂਰ ਪਰ ਜਿਹੜੇ ਪਹਿਲਾਂ ਉਸ ਸੰਘਰਸ਼ ਵਿੱਚ ਜੇਲ੍ਹਾਂ ਕੱਟ ਰਹੇ ਆ ਉਹਨਾਂ ਦੀ ਰਿਹਾਈ ਵਾਸਤੇ ਮੋਰਚੇ ਲੱਗੇ ਜਾਂ ਉਹਨਾਂ ਦੀ ਰਿਹਾਈ ਵਾਸਤੇ ਗੱਲ ਹੁੰਦੀ ਉਦੋਂ ਕਿਉਂ ਨਹੀਂ ਬੋਲਦਾ ਹੁਣ ਵੀ ਕੁਝ ਨੌਜਵਾਨਾਂ ਨੂੰ ਜੋਪਾ ਦੇ ਅੰਦਰ ਚੁੱਕ ਕੇ ਜੇਲ੍ਹ 'ਚ ਬੰਦ ਕੀਤਾ ਜਾਂਦਾ ਕਿਉਂ ਨਹੀਂ ਬੋਲਦਾ ਕਿਸਾਨੀ ਮੋਰਚੇ ਜੋ ਜੋਪਾ ਲੱਗਦਾ ਤੇ ਅਸੀਂ ਸਪੋਰਟ ਕਰਦੇ ਹਾਂ ਕਰਨੀ ਚਾਹੀਦੀ ਵੀ ਏ ਗੱਲ ਕਰਦੇ ਹਾਂ ਕਰਨੀ ਚਾਹੀਦੀ ਵੀ ਏ ਪਰ ਜੇ ਜੋਪਾ ਸਿੱਖੀ ਦੀ ਗੱਲ ਕਰਨ ਕੇ ਲੱਗ ਜਾਂਦਾ ਸਿੱਖ ਇਤਿਹਾਸ ਦੀ ਗੱਲ ਕਰਨ ਕਰਕੇ ਲੱਗ ਜਾਂਦਾ ਉਦੋਂ ਅਸੀਂ ਕਿਉਂ ਨਹੀਂ ਬੋਲਦੇ ਅਸੀਂ ਦੋਹਰੀ ਨੀਤੀ ਬਣਾਈ ਹੈ ਅਸੀਂ ਦੋਹਰੀ ਨੀਤੀ ਕਿਉਂ ਬਣਾਈ ਆ ਉੱਥੇ ਪੁਸ਼ਪਿੰਦਰ ਸਿੰਘ ਤਾਉ ਨੇ ਕਿਹਾ ਜੋ ਸੈਫੀ ਦੇ ਪ੍ਰਧਾਨ ਨੇ ਵੀ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਨਿਰਾਦਰ ਹੋਇਆ ਪੰਜਾਬ 'ਚ ਉਦੋਂ ਤੁਸੀਂ ਕਿਉਂ ਨਹੀਂ ਬੋਲੇ ਤੁਹਾਡੇ ਟਰੈਕਟਰਾਂ ਨੂੰ ਉਦੋਂ ਸਲਫਾਂ ਕਿਉਂ ਨਹੀਂ ਵੱਜੀਆਂ ਬਹੁਤ ਵਧੀਆ ਗੱਲ ਕੀਤੀ ਉਹਨਾਂ ਨੇ ਕਹਿੰਦੇ ਜਿਵੇਂ ਤੁਹਾਡੀਆਂ ਸਲਫਾਂ ਹੁਣ ਵੱਜੀਆਂ ਦਿੱਲੀ ਨੂੰ ਜਾਣ ਲਈ ਤੁਹਾਡੀਆਂ ਸਲਫਾਂ ਉਦੋਂ ਕਿਉਂ ਨਹੀਂ ਵੱਜੀਆਂ ਬਿਲਕੁਲ ਸਵਾਲ ਸਹੀ ਸਵਾਲ ਸੀ ਉਹਨਾਂ ਦਾ ਵੀ ਜੇ ਤੁਸੀਂ ਸਲਫਾਂ ਉਦੋਂ ਮਾਰੀਆਂ ਹੁੰਦੀਆਂ ਸ਼ਾਇਦ ਕਾਲੇ ਕਾਨੂੰਨ ਨਾ ਬੰਦੇ ਉਹਨਾਂ ਵੇਖ ਲਿਆ ਸੀ ਸਰਕਾਰਾਂ ਨੇ ਵੀ ਜਿਹੜੇ ਆਪਣੇ ਗੁਰੂ ਦੇ ਨਹੀਂ ਬਣੇ ਇਹ ਕਿਸਾਨੀ ਨੂੰ ਕਿੱਥੇ ਬਚਾ ਲੈਣਗੇ ਪਰ ਗੁਰੂ ਮਹਾਰਾਜ ਨੇ ਵਰਤਾਰਾ ਵਰਤਿਆ ਕਿ ਕਿਸਾਨਾਂ ਨੂੰ ਮਾੜੀ ਮੋਟੀ ਜਾਗ ਆਈ ਤੇ ਉਹਨਾਂ ਨੇ ਸਰਕਾਰ ਦੇ ਖਿਲਾਫ ਮੋਰਚਾ ਖੋਲ ਦਿੱਤਾ ਪਰ ਮੋਰਚਾ ਖੋਲ ਕੇ ਉੱਥੇ ਜਿਹੜੇ ਬੰਦਿਆਂ ਨੇ ਆਪਣੇ ਸਰੀਰ ਤੇ ਸਭ ਕੁਝ ਹੰਡਾਇਆ ਉਹਨਾਂ ਨੂੰ ਸਟੇਜਾਂ ਤੇ ਕਿਉਂ ਨਹੀਂ ਬੋਲਣ ਦਿੱਤਾ ਜਾਂਦਾ ਸਟੇਜ ਤੇ ਸਿਰਫ ਉਹੀ ਬੋਲ ਸਕਦਾ ਜਾਂ ਤੇ ਸਿਰਫ ਜਿਹੜਾ ਮਿੱਠੀਆਂ ਮਿੱਠੀਆਂ ਤੇ ਕੌੜੀਆਂ ਕੌੜੀਆਂ ਗੱਲਾਂ ਕਰਦਾ ਹੋਵੇ ਪਰ ਗਰਾਊਂਡ ਲੈਵਲ ਤੇ ਨਾ ਕਰਦਾ ਹੋਵੇ ਸਰਕਾਰ ਦਾ ਬੀਬਾ ਪੁੱਤ ਹੋਵੇ ਸਰਕਾਰ ਦੇ ਸੰਵਿਧਾਨ ਨੂੰ ਮੰਨਦਾ ਹੋਵੇ ਭਾਰਤ ਦੇ ਅਖੰਡਤਾ ਵਾਸਤੇ ਉਹ ਮਰ ਮਿਟਣ ਲਈ ਤਿਆਰ ਹੋਵੇ ਉਹਨੂੰ ਸਟੇਜ ਤੇ ਟਾਈਮ ਦਿੰਦਾ ਜਿਹੜਾ ਕਹੇ ਸਾਡਾ ਪੰਜਾਬ ਦੇਸ਼ ਸੀ ਜਿਹਨੂੰ 1859 ਦੇ ਵਿੱਚ ਗੁਲਾਮ ਬਣਾ ਕੇ ਟੋਟੇ ਕਰ ਦਿੱਤੇ ਗਏ ਉਹ ਮੈਂ ਉੱਥੇ ਕਿਹਾ ਸਾਰੇ ਜਿਹੜੇ ਬੀਬੀਆਂ ਬੱਚੇ ਬੈਠੇ ਸੀ ਉਹ ਮੈਂ ਕਿਹਾ ਤੁਸੀਂ ਉਹ ਜਿਹੜੇ ਕੱਲ ਤੁਹਾਡਾ ਰਾਜ ਹੁੰਦਾ ਸੀ ਤੁਹਾਡਾ ਆਪਣਾ ਰਾਜ ਸੀ ਪੰਜਾਬ ਦੇਸ਼ ਸੀ ਤੁਹਾਡਾ ਉਹ ਤੁਸੀਂ ਦੇ ਗੁਲਾਮ ਹੋਏ ਹੋ 1859 ਵਿੱਚ ਜਾ ਕੇ ਤੇ ਬਾਕੀ ਭਾਰਤ ਮਹਾਂਦੀਪ ਜਿਹੜਾ ਤੇ ਕਈ ਸੌ ਸਾਲਾਂ ਤੋਂ ਗੁਲਾਮ ਸੀ ਜਿਹੜੇ ਕਈ ਸੌ ਸਾਲਾਂ ਤੋਂ ਗੁਲਾਮ ਸੀ ਉਹ ਤੇ ਆਪਣਾ ਰਾਜ ਲੈ ਲਿਆ ਉਹਨਾਂ ਨੇ ਤੇ ਜਿਹੜੇ ਆ ਥੋੜਾ ਚਿਰ ਪਹਿਲਾਂ 100 ਸਾਲ ਪਹਿਲਾਂ ਹੀ ਗੁਲਾਮ ਹੋਏ ਸਨ ਅਜੇ ਉਹ ਅੱਜ ਫਿਰ ਗੁਲਾਮ ਹੋ ਗਏ ਆਪਣਾ ਰਾਜ ਆਪਣੀ ਆਜ਼ਾਦੀ ਜਿਹੜੀ ਮੰਨਣੀ ਸੀ ਉਹ ਦੂਜਿਆਂ ਨਾਲ ਲੜ ਕੇ ਤੇ ਕਿਸੇ ਹੋਰ ਦੇ ਹੱਥ ਫੜਾਤੀ ਆਪਣੀ ਆਂਦਲੇ ਜਿਵੇਂ ਆਪਣੀ ਗੁੱਤ ਕਿਸੇ ਹੱਥ ਫੜਾ ਦੇਣੀ ਸ਼ੇਅਰ ਕਰਿਓ ਮੈਂ ਵਾਰ ਵਾਰ ਕਹਿੰਦਾ ਪਰ ਸ਼ੇਅਰ ਕਰਨ ਤੇ ਵੀ ਕਈਆਂ ਨੂੰ ਡਰ ਲੱਗਦਾ ਕਿਉਂਕਿ ਇਹ ਸ਼ੇਅਰ ਉਹੀ ਕਰਨਗੇ ਜਿਹੜੇ ਬਾਗੀ ਸੋਚ ਰੱਖਦੇ ਆ ਜਿਹੜੇ ਭਗਤ ਸਿੰਘ ਦੀ ਸੋਚ ਰੱਖਦੇ ਆ ਉਹ ਵੀ ਕਰਨਗੇ ਤੇ ਜਿਹੜੇ ਸੰਤ ਸਿਪਾਹੀ ਦੀ ਸੋਚ ਰੱਖਦੇ ਆ ਉਹ ਵੀ ਕਰਨਗੇ ਸ਼ੇਅਰ ਕਿਉਂਕਿ ਮੈਂ ਜਦੋਂ ਪੁੱਛਿਆ ਨਾ ਵੀ ਤੁਸੀਂ ਭਗਤ ਸਿੰਘ ਦੇ ਆਦਰਸ਼ ਹੋ ਬੜੇ ਖੁਸ਼ ਹੋਏ ਵੀ ਹਾਂ ਤੇ ਮੈਂ ਕਿਹਾ ਭਗਤ ਸਿੰਘ ਫਿਰ ਮੌਕੇ ਸਰਕਾਰ ਦਾ ਬਾਗੀ ਸੀ ਉਹਨੂੰ ਸਰਕਾਰ ਅੱਤਵਾਦੀ ਕਹਿੰਦੀ ਸੀ ਅੱਜ ਤੁਸੀਂ ਬਾਗੀ ਹੋ ਤੁਹਾਨੂੰ ਸਰਕਾਰ ਅੱਤਵਾਦੀ ਕਹੇਗੀ ਪਰ ਤੁਸੀਂ ਕਹੋਗੇ ਨਾ ਜੀ ਅਸੀਂ ਅੱਤਵਾਦੀ ਨਹੀਂ ਉਹ ਕਿਉਂ
ਤੁਹਾਡੇ ਕਹਿਣ ਨਾਲ ਕੀ ਹੋਗਾ? ਅਸੀਂ ਅੱਤਵਾਦੀ ਨਹੀਂ, ਲਿਖ ਕੇ ਲਾਤੇ ਪੋਸਟਰ, ਅਸੀਂ ਅੱਤਵਾਦੀ ਨਹੀਂ। ਲਿਖੀ ਜਾਓ ਬਈ, ਲਿਖੀ ਜਾਓ, ਅਸੀਂ ਅੱਤਵਾਦੀ ਨਹੀਂ। ਸਰਕਾਰ ਤੁਹਾਨੂੰ ਅੱਤਵਾਦੀ ਕਹੇਗੀ, ਕਿਉਂ ਕਹੇਗੀ? ਕਿਉਂਕਿ ਤੁਸੀਂ ਸਰਕਾਰ ਦੇ ਕਾਨੂੰਨ ਨੂੰ ਨਹੀਂ ਮੰਨ ਰਹੇ। ਜਿਹੜਾ ਸਰਕਾਰ ਦਾ ਕਾਨੂੰਨ ਨਾ ਮੰਨੇ ਉਹ ਬਾਗੀ, ਬਾਗੀ ਜਿਹੜਾ ਅੱਤਵਾਦੀ ਹੈ, ਮੀਡੀਆ ਨੂੰ ਅੱਤਵਾਦੀ ਕਹੇਗਾ। ਤੇ ਜਦੋਂ ਸਟੇਜ ਤੇ ਖਰੀਆਂ ਗੱਲਾਂ ਕੀਤੀਆਂ ਜਾਣ, ਉੱਪਰ ਸਟੇਜ ਸੈਕਟਰ ਦੀਆਂ ਲੱਤਾਂ ਭਾਰ ਨਹੀਂ ਚੱਲਦੀਆਂ ਹੁੰਦੀਆਂ ਉੱਥੇ। ਮੈਂ ਦਿੱਲੀ ਬੋਲਿਆ ਸੀ, ਉਦੋਂ ਮੈਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਇੱਕ ਦੋ ਜਗ੍ਹਾ 'ਤੇ ਹੋਰ, ਪਤਾ ਨਹੀਂ ਕਿਉਂ ਮੈਂ ਜਿੱਥੇ ਬੋਲਦਾ ਉੱਥੇ ਮੈਨੂੰ ਬੰਦ ਕਰਾਇਆ ਕਰਾਇਆ ਜਾਂਦਾ। ਸ਼ਾਇਦ ਜੇ ਤਾਂ ਮੈਂ ਬੋਲੀ ਉਹਨਾਂ ਦੀ ਬੋਲਾਂ ਸਟੇਟ ਸੈਕਟਰੀ ਦੀ, ਵੀ ਜਿਵੇਂ ਤੁਸੀਂ ਕਹੋਗੇ ਮੋਸਟਲੀ ਬਿੱਲਾਂ ਬੋਲਾਂਗਾ। ਅਸੀਂ ਭਾਰਤ ਦੇ ਅਖੰਡਤਾ ਵਿੱਚ ਵਿਸ਼ਵਾਸ ਰੱਖਦੇ ਹਾਂ, ਅਸੀਂ ਭਾਰਤ ਦੇ ਬੜੇ ਬੀਬੇ ਪੁੱਤ ਹਾਂ, ਅਸੀਂ ਸਿਰਫ ਕਾਲੇ ਕਾਨੂੰਨ, ਜਿਹੜੇ ਤਿੰਨ ਕਾਲੇ ਕਾਨੂੰਨ ਨੇ, ਇਹਨੂੰ ਹੀ ਵਾਪਸ ਕਰਾਉਣਾ। ਉਸ ਤੋਂ ਬਾਅਦ ਭਾਵੇਂ ਸਾਨੂੰ ਕੁੱਟੀ ਮਾਰੀ ਜਾਓ, ਸਾਨੂੰ ਕੋਈ ਪਰਵਾਹ ਨਹੀਂ। ਭਾਵੇਂ ਸਾਨੂੰ ਹਿੰਦੂ ਬਣਾ ਦਿਓ, ਕੱਲ੍ਹ ਨੂੰ ਹਿੰਦੂ ਰਾਸ਼ਟਰ ਬਣਾ ਲਓ, ਸਾਨੂੰ ਕੋਈ ਪਰਵਾਹ ਨਹੀਂ। ਫਿਰ ਮੈਨੂੰ ਕਿਸੇ ਨੇ ਨਹੀਂ ਰੋਕਣਾ, ਫਿਰ ਕਹਿਣਾ ਵਾਹ ਕਿਆ ਬੋਲਿਆ ਬਗੀਚਾ ਸਿੰਘ। ਅਤੇ ਜਦੋਂ ਮੈਂ ਕਹਾਂਗਾ ਨਾ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਉਹਨਾਂ ਕਿਹਾ ਸੀ, ਉਹ ਪੱਗਾਂ ਲਵਾ ਕੇ ਨਾ ਆਇਆ ਕਰੋ। ਪੱਗ ਲਵਾ ਕੇ ਆ ਕੇ ਕਹਿੰਦੇ ਜੀ ਬਾਬਾ ਜੀ ਮੇਰੀ ਪੱਗ ਲਾਤੀ ਉਹਨੇ, ਉਹ ਮੁੱਕ ਤੇ ਝਿੜਕਾਇਆ ਕਰੋ। ਅੱਜ ਵੀ ਅਸੀਂ ਆਉਂਦੇ ਹਾਂ, ਜਿੰਨੀਆਂ ਪੱਗਾਂ ਲਾ ਕੇ ਆ ਜਾਂਦੇ ਤਾਂ ਉਹਨੂੰ ਬੜਾ ਸਨਮਾਨ ਕਰਦੇ ਹਾਂ। ਮੈਂ ਪੋਸਟ ਪੜ੍ਹੀ ਸੀ, ਬੜੀ ਵਧੀਆ ਲਿਖੀ ਸੀ ਇੱਕ ਵੀਰ ਨੇ ਫੇਸਬੁੱਕ 'ਤੇ, ਵੀ ਜਿਹੜੇ ਪੱਗਾਂ ਲਵਾ ਕੇ ਆ ਜਾਂਦੇ ਉਹਨਾਂ ਨੂੰ ਸਨਮਾਨ ਕੀਤਾ ਜਾਂਦਾ, ਅਤੇ ਜਿਹੜੇ ਉੱਥੇ ਲੜਦੇ ਆ ਉਹਨੂੰ ਅੱਤਵਾਦੀ ਕਿਹਾ ਜਾਂਦਾ। ਉਹਨੂੰ ਕਹਿੰਦਾ ਸਾਡਾ ਬੰਦਾ ਹੀ ਨਹੀਂ ਹੈਗਾ, ਆਣਾ ਤਾਂ ਸਾਡਾ ਬੰਦਾ ਹੀ ਨਹੀਂ, ਅਤੇ ਅੱਤਵਾਦੀ ਏ। ਅਸੀਂ ਪੁਲਿਸ ਤੋਂ ਮਾਫ਼ੀ ਮੰਗਦੇ ਹਾਂ। ਕਿਸਾਨ ਆਖੋ ਕਹਿੰਦੇ ਪੁਲਿਸ ਤੋਂ ਮਾਫ਼ੀ ਮੰਗਦੇ, ਕਿਉਂਕਿ ਇਹ ਪੁਲਿਸ ਦੇ ਨਾਲ ਆਕੜਿਆ ਸੀ ਇਹ, ਅਤੇ ਜਿਹੜਾ ਪੁਲਿਸ ਦੇ ਅੱਗੇ ਲੰਮਾ ਪਿਆ ਕੁੱਟ ਖਾ ਕੇ ਆ ਜੇ, ਉਹਨੂੰ ਕਹਿੰਦੇ ਹਾਂ ਬੱਲੇ ਬੱਲੇ। ਇਹ ਬਹੁਤ ਜੁਝਾਰੂ ਬੰਦਾ, ਗੱਲਾਂ ਬਹੁਤ ਨੇ ਕਈਆਂ ਨੂੰ, ਕਈ ਵਾਰੀ ਹੋ ਸਕਦਾ ਗੱਲ ਨੂੰ ਹੋਰ ਬੰਨੇ ਖੜਿਆ ਜਾਏ, ਪਰ ਮੈਂ ਜਿਹੜੀ ਗੱਲ ਕਰ ਰਿਹਾ ਵਾਂ ਕਿਸੇ ਦੇ ਨਿੱਜੀ ਤੌਰ 'ਤੇ ਗੱਲ ਨਾ ਲੈ ਕੇ ਜਾਇਓ। ਗੱਲ ਸਿਰਫ ਇਹ ਆ ਵੀ ਪੱਗਾਂ ਲਵਾ ਕੇ ਨਾ ਆਓ, ਉੱਥੇ ਲੜਨ ਦਾ ਧੱਈਆ ਰੱਖੋ। ਜਿਹੜੇ ਕਿਸਾਨ ਆਗੂ ਨੇ ਕਿਹਾ ਅੱਜ ਉੱਥੇ, ਫੂਲ ਸਾਹਿਬ ਨੇ ਬੜਾ ਗਰਮ ਭਾਸ਼ਣ ਦਿੱਤਾ, ਬੜਾ ਗਰਮ ਭਾਸ਼ਣ, ਚੱਕ ਦਿਆਂਗੇ, ਵੱਢ ਦਿਆਂਗੇ, ਅਸੀਂ ਤੇ ਸੰਸਦ ਭਵਨ ਵਿੱਚ ਜਾਵਾਂਗੇ। ਮੈਂ ਵੀ ਕਿਹਾ ਕਿਤੇ ਨਾ ਹੋਏ ਸੰਸਦ ਭਵਨ 'ਚ ਜਾਣ ਵਾਸਤੇ ਜਦੋਂ ਨੌਜਵਾਨ ਜਾਣ, ਅਤੇ ਬਾਅਦ 'ਚ ਕਿਸਾਨ ਆਗੂ ਬਿਆਨ ਲਾ ਦੇਣ ਵੀ ਇਹ ਤਾਂ ਸਾਰੇ ਸ਼ਰਾਰਤੀ ਨੇ, ਇਹ ਸਾਡੇ ਬੰਦੇ ਹੀ ਨਹੀਂ। ਜਿਵੇਂ 26 ਜਨਵਰੀ ਨੂੰ ਕਿਹਾ ਗਿਆ, ਪਤਾ ਨਹੀਂ ਸਰਕਾਰ ਨੇ ਕਹਿਣਾ ਤੇ ਕਹਿਣਾ ਸੀ ਜਾਂ ਨਹੀਂ ਸੀ ਕਹਿਣਾ, ਪਰ ਸੰਯੁਕਤ ਕਿਸਾਨ ਮੋਰਚਾ ਸਟੇਜ ਤੋਂ ਕਿਹਾ ਗਿਆ, ਤਿਰੰਗੇ ਦਾ ਨਰਾਦਰ ਕਰਦਾ, ਜੋ ਕਿ ਹਿੰਦੂ ਵੀਰ ਬਹੁਤ ਜਿਹੜੇ ਜਿਹਨਾਂ ਨੂੰ ਜ਼ਿਆਦਾ ਪਤਾ ਸੀ ਉਹ ਕਹਿ ਰਹੇ ਸੀ ਤਿਰੰਗੇ ਦਾ ਨਰਾਦਰ ਹੋਇਆ ਹੀ ਨਹੀਂ, ਅਤੇ ਨਿਸ਼ਾਨ ਸਾਹਿਬ ਲਾਇਆ ਗਿਆ ਤਿਰੰਗਾ ਦੇ ਸੇਫ ਸੀ, ਪਰ ਸੰਯੁਕਤ ਕਿਸਾਨ ਮੋਰਚਾ ਸਟੇਜ ਤੋਂ ਕਿਹਾ ਗਿਆ, ਸਾਨੂੰ ਸ਼ਰਮ ਆ ਗਈ, ਸਾਡਾ ਸਰਮ ਸਿਰ ਝੁੱਕ ਗਿਆ, ਉੱਥੇ ਤਿਰੰਗੇ ਦਾ ਨਰਾਦਰ ਕਰਦਾ। ਕਮਾਲ ਦੀ ਗੱਲ ਹੈ, ਜੋ ਮੀਡੀਆ ਸਾਨੂੰ ਭੰਡਦਾ, ਜੋ ਮੀਡੀਆ ਸਾਨੂੰ ਕਹਿੰਦਾ, ਜੋ ਗੋਦੀ ਮੀਡੀਆ ਸਾਨੂੰ ਕਹਿੰਦਾ, ਜੀ ਨਿਊਜ਼ ਕਹਿੰਦਾ, ਅੱਜ ਤੱਕ ਕਹਿੰਦਾ ਕਿ ਇਹਨਾਂ ਨੇ ਤਿਰੰਗੇ ਦਾ ਨਿਰਾਦਰ ਕੀਤਾ, ਝੂਠ ਖਬਰਾਂ ਫੈਲਾਉਂਦਾ, ਉਹੀ ਖਬਰਾਂ, ਉਹੀ ਸੇਮ ਗੱਲ ਸੰਯੁਕਤ ਕਿਸਾਨ ਮੋਰਚਾ ਸਟੇਜ ਤੋਂ ਕਿਸਾਨ ਆਗੂ ਕਹਿੰਦੇ ਨੇ, ਜੋ ਕਿ ਉਹਨਾਂ ਦੀਆਂ ਵੀਡੀਓ ਸੁਣ ਲਓ, ਉਹਨਾਂ ਨੇ ਕਿਹਾ ਕਿਸਾਨ ਤਿਰੰਗੇ ਦਾ ਨਿਰਾਦਰ ਹੋਇਆ, ਸਾਨੂੰ ਸ਼ਰਮ ਆ ਰਹੀ ਹੈ ਗੱਲ ਦੀ। ਜਦੋਂ ਤਿਰੰਗੇ ਦਾ ਨਿਰਾਦਰ ਹੋਇਆ ਨਹੀਂ ਸੀ, ਫਿਰ ਉਹਨਾਂ ਕਿਉਂ ਕਿਹਾ? ਉਹਨਾਂ ਕਿਸਾਨ ਆਗੂ ਨੂੰ ਬੇਸ਼ਰਤ ਮਾਫ਼ੀ ਮੰਗ ਲੈਣੀ ਚਾਹੀਦੀ ਹੈ। ਤੁਸੀਂ ਸਿਰਫ ਆਪਣੇ ਬਚਾਅ ਲਈ ਦੀਪ ਸਿੱਧੂ 'ਤੇ ਇਲਜ਼ਾਮ ਲਾ ਕੇ ਉਹਨੂੰ ਜੇਲ੍ਹ ਵਿੱਚ ਬੰਦ ਕਰਾ ਦਿੱਤਾ, ਜੇ ਉਹ ਲੱਖਾਂ ਸਿਧਾਣਾ ਤੁਹਾਡੀ ਈਨ ਮੰਨ ਗਿਆ, ਅਤੇ ਹੁਣ ਤੁਸੀਂ ਕਹਿ ਰਹੇ ਹੋ ਵੀ ਜੇ ਲੱਖੇ ਨੂੰ ਪੁਲਿਸ ਫੜਨ ਆਏਗੀ ਤਾਂ ਸਾਨੂੰ ਪਹਿਲਾਂ ਫੜੇਗੀ, ਅਤੇ ਜਿਹਨੇ ਤੁਹਾਡੀ ਈਨ ਨਹੀਂ ਮੰਨੀ ਉਹ ਅੱਤਵਾਦੀ ਹੈ, ਉਹ ਗਦਾਰ ਬੰਦਾ ਹੈ, ਉਹ ਜੇਲ੍ਹ 'ਚ, ਦੀਪ ਸਿੱਧੂ। ਯਾਰ ਦੋਗਲੀਆਂ ਨੀਤੀਆਂ ਕਿਉਂ? ਪੰਜਾਬ ਦਾ ਨੌਜਵਾਨ ਸਭ ਕੁਛ ਸਮਝਦਾ, ਦੁਨੀਆ ਸਭ ਜਾਣਦੀ ਆ, ਤੁਹਾਡੀਆਂ ਹੁਣ ਗੱਲਾਂ 'ਤੇ ਨਹੀਂ ਆਉਣਗੇ। ਮੈਂ ਕਿਸਾਨਾਂ ਕੋਲ ਕਹਿੰਦਾ, ਜੋ ਤੁਸੀਂ ਬਿਆਨ ਦਿੱਤੇ ਸੀ ਨਾ 27 ਜਨਵਰੀ ਵਾਲੇ ਦਿਨ, ਉਹ ਤੁਹਾਨੂੰ ਨਾ ਸਾਰੀ ਉਮਰ ਤੜਫਾਣਗੇ। ਹੁਣ ਤੁਸੀਂ ਵਾਰ ਵਾਰ ਵਾਪਸ ਲੈਂਦੇ ਹੋ ਬਿਆਨ, ਅੱਜ ਸਟੇਜ 'ਤੇ ਕਈਆਂ ਨੇ ਬਿਆਨ ਵਾਪਸ ਲਏ ਜੀ, ਉਦੋਂ ਜਿਹੜੇ ਬਿਆਨ ਦਿੱਤੇ ਗਏ ਸੀ ਉਹ ਗਲਤ ਦਿੱਤੇ ਗਏ ਸੀਗੇ, ਗਲਤੀ ਮੰਨਦੇ ਆ, ਕਈਆਂ ਨੇ ਗਲਤੀ ਮੰਨੀ ਹੈ ਸਟੇਜ 'ਤੇ ਅੱਜ। ਪਰ ਜਦੋਂ ਮੈਂ ਦੀਪ ਸਿੱਧੂ ਦਾ ਨਾਂ ਲਿਆ ਤਾਂ ਮੇਰਾ ਮੈਂ ਖੋਲਿਆ ਯਾਰ, ਦੀਪ ਸਿੱਧੂ ਦਾ ਨਾਂ ਨਹੀਂ ਲੈਣਾ, ਬੰਦ ਕਰਤਾ ਪਿੱਛੇ ਸਿਸਟਮ, ਬੰਦ ਕਰਤਾ ਸਾਰਾ। ਪਰ ਜਿਹੜੇ ਉੱਥੇ ਕੁਝ ਜੁਝਾਰੂ ਅਣਖੀ ਵੀਰ ਸੀ, ਜਿਹੜੇ ਸਟੇਜ ਸੈਕਟਰ ਦੇ ਵਿੱਚ ਜਿਹੜੇ ਸਟੇਜ ਦੇ ਸਾਹਮਣੇ ਸੀਗੇ, ਉਹ ਮੇਰੇ ਨਾਲ ਖੜ ਕੇ ਆ ਗਏ, ਉਹਨਾਂ ਨੇ ਟਾਈਮ ਵੀ ਦਵਾਇਆ ਮੈਨੂੰ ਪੂਰਾ, ਉਹਨਾਂ ਨੇ ਮੈਕ ਵੀ ਚਲਾਇਆ ਵੀ ਗੱਲ ਕਰਨ ਦਿਓ, ਵੀ ਗੱਲ ਰੱਖ ਲਿਆ ਆਪਣੀ ਗੱਲ ਕਰਨ ਦਿਓ। ਪਰ ਜਿਨ੍ਹਾਂ ਨੂੰ ਮੇਰੀ ਗੱਲ ਚੁੱਭੀ ਉਹਨਾਂ ਨੇ ਬੰਦ ਕਰਨ ਦੀ ਕੋਸ਼ਿਸ਼ ਕੀਤੀ, ਬੜਾ ਉੱਥੇ ਅੱਗ ਲੱਗੀ ਕਈਆਂ ਨੂੰ। ਸੋ ਮੈਂ ਗੱਲ ਇਹ ਕਹਿਣੀ ਚਾਹੁੰਦਾ ਕਿ ਜਿਹੜੀਆਂ ਸਟੇਜਾਂ ਉੱਤੇ ਗਰਮ ਭਾਸ਼ਣ ਦਿੰਦੇ ਹੋ, ਉਹਨਾਂ ਉੱਤੇ ਰਿਹਾ ਵੀ ਕਰੋ, ਇਕੱਲੇ ਗਰਮ ਭਾਸ਼ਣ ਦੇ ਕੇ ਚਲੇ ਜਾਣ ਨਾਲ ਨਹੀਂ ਠੀਕ ਗੱਲ ਹੁੰਦੀ।
ਜਿਹੜੇ ਗਰਾਊਂਡ ਲੈਵਲ ਤੇ ਲੜਦੇ ਆ ਉਹਨਾਂ ਨੂੰ ਪੁੱਛ ਕੇ ਵੇਖੋ ਜਿਹਨਾਂ ਗਰਾਊਂਡ ਤੇ ਲੜਿਆ। ਸਟੇਜ ਤੇ ਵੀ ਮੈਨੂੰ ਤਾਂ ਕਰਕੇ ਉਹਨਾਂ ਨੇ ਦੁਬਾਰੇ ਟਾਈਮ ਮਿਲ ਗਿਆ ਉਹ ਨੌਜਵਾਨਾਂ ਰਾਹੀਂ, ਕਿਉਂਕਿ ਉਹ ਨੌਜਵਾਨ ਖੁਦ ਪੁਲਿਸ ਦੀ ਮਾਰ ਝੱਲ ਚੁੱਕੇ ਸੀ, ਉਹ ਮੇਰੇ ਨਾਲ ਜੇਲ੍ਹ 'ਚ ਰਹੇ ਆ। ਜਗਤਾਰ ਸਿੰਘ ਹਵਾਰਾ ਜੀ ਦਾ ਕੇਸਵਾਲ ਸੀਗਾ ਗੁਰਬਾਜ ਸਿੰਘ ਸੰਧੂ, ਜਿਹੜਾ ਸਟੇਜ ਦੇ ਉੱਤੇ ਪੂਰਾ ਨਾਲ ਸਾਥ ਦੇ ਰਿਹਾ ਸੀ, ਉਹ ਖੜਿਆ ਮੇਰੇ ਨਾਲ, ਗੋਲਡੀ ਕਰਾਇਆ ਖੜਿਆ ਮੇਰੇ ਨਾਲ, ਪੁਸ਼ਪਿੰਦਰ ਸਿੰਘ ਤਾਊ ਖੜਿਆ ਮੇਰੇ ਨਾਲ, ਬਾਕੀ ਜਿਹੜੇ ਬਾਕੀ ਆ ਉਹਦੇ ਮੇਰੇ ਗਲ ਪੈਣ ਨੂੰ ਆ ਗਏ, ਗਲ ਪੈਣ ਨੂੰ ਆ ਗਏ। ਸਿੱਧੂ ਦਾ ਨਾਂ ਕਿਉਂ ਲੈਤਾ? ਜੇ ਤੁਸੀਂ ਲੱਖਾ ਸਿੱਧੂ ਸਟੇਜ ਤੇ ਕਰ ਲਓ ਫਿਰ ਤੇ ਮਰਿਆਦਾ ਭੰਗ ਨਹੀਂ, ਤੇ ਜੇ ਅਸੀਂ ਉਸ ਸਵਾਲ ਦਾ ਜਵਾਬ ਪੁੱਛੀਏ ਫਿਰ ਮਰਿਆਦਾ ਭੰਗ ਹੁੰਦੀ ਏ। ਤੁਸੀਂ ਸਟੇਜ ਇਹ ਕਹਿ ਰਹੇ ਹੋ ਵੀ ਬੜਾ ਗਲਤ ਕੀਤਾ ਸਿੱਧੂ ਨੇ, ਉੱਥੇ ਗਦਾਰੀ ਕਰਤੀ, ਉਹ ਤੇ ਮਰਿਆਦਾ ਅੰਡਰ ਆ ਗਿਆ, ਤੇ ਜੇ ਅਸੀਂ ਕਹਿੰਦੇ ਉਹਨੇ ਗਦਾਰੀ ਨਹੀਂ ਕੀਤੀ ਫਿਰ ਮਰਿਆਦਾ ਖਿਲਾਫ ਹੋ ਗਈ। ਯਾਰ ਕੀ ਗੱਲ ਏ, ਇਹ ਦੋਹਰੀ ਨੀਤੀ ਕਿਉਂ? ਸ਼ੇਅਰ ਕਰ ਦਿਓ, ਮੈਂ ਵਾਰ ਵਾਰ ਕਈ ਵਾਰੀ ਕਹਿ ਚੁੱਕਾ ਪਰ ਬਹੁਤ ਘੱਟ ਵੀ ਸ਼ੇਅਰ ਕਰ ਰਿਹਾ ਗੱਲ ਨੂੰ। ਅੱਜ ਦਾ ਜਿਹੜਾ ਪ੍ਰੋਗਰਾਮ ਸੀ ਨਿੰਮ ਸਾਹਿਬ, ਮੈਂ ਉਹਦੀ ਜੇ ਗੱਲ ਕਰ ਰਿਹਾ, ਉੱਥੇ ਅੱਜ ਬੜਾ ਉਤਰਾਅ ਜਿਹੜਾ ਹੈ ਮੇਰਾ ਬੋਲਣ ਨੂੰ ਬੰਦ ਕੀਤਾ ਗਿਆ, ਹੋ ਸਕਦਾ ਮੇਰੀ ਵੀਡੀਓ ਗੈਪ ਕਰ ਦਿੱਤੀ ਜਾਏ ਕਿਉਂਕਿ ਮੇਰੀਆਂ ਵੀਡੀਓ ਅੱਜ ਤੱਕ ਵੀ ਸਟੇਜ ਤੁਸੀਂ ਨਹੀਂ ਵੇਖੀ ਹੋਣੀ ਕਿਉਂਕਿ ਮੇਰੀ ਵੀਡੀਓ ਨੂੰ ਕੱਟਿਆ ਜਾਂਦਾ ਹਮੇਸ਼ਾ। ਜੇ ਮੈਂ ਦਿੱਲੀ ਬੋਲਿਆ ਹਾਂ ਉਹ ਵੀ ਵੀਡੀਓ ਬਾਹਰ ਨਹੀਂ ਸੀ ਆਈ, ਕੱਟਦੇ ਸੀ। ਜੇ ਮੈਂ ਆਪਣੇ ਪੇਜ 'ਤੇ ਪਾਵਾਂਗਾ ਉਹਨੂੰ ਡਿਲੀਟ ਮਾਰ ਦਿੰਦੀ ਹੈ ਫੇਸਬੁੱਕ, ਕੋਈ ਚੈਨਲ ਉਹਨੂੰ ਨਹੀਂ ਪੈਂਦਾ, ਅਤੇ ਅੱਜ ਵਾਲੀ ਜਿਹੜੀ ਹੈ ਮੇਰੇ ਖਿਆਲ 'ਚ ਨਹੀਂ ਚਲਾਈ ਜਾਣੀ ਸ਼ਾਇਦ, ਉਹ ਹੋ ਸਕਦਾ ਡਿਲੀਟ ਵੀ ਮਾਰਤੀ ਹੋਵੇ ਕਿਉਂਕਿ ਇਹੋ ਜਿਹੀਆਂ ਵੀਡੀਓ ਜਿਹੜੀਆਂ ਨੇ ਜਿਹੜੀਆਂ ਅਸੀਂ ਬੋਲਦੇ ਨਹੀਂ ਚਲਾਈ ਜਾਂਦੀਆਂ। ਬਾਕੀ ਗੱਲ ਵੀਰੋ ਇਹ ਆ ਵੀ ਜੋ ਸਟੇਜ ਤੋਂ ਬੋਲਿਆ ਜਾਂਦਾ ਜਾਂ ਤਾਂ ਉਹਦੇ ਉੱਤੇ ਤੁਰਨ ਦਾ ਇਹਨਾਂ ਆਗੂਆਂ ਦਾ ਵਿੱਚ ਦਮ ਵੀ ਹੋਵੇ, ਅਤੇ ਜਾਂ ਸਟੇਜ ਤੋਂ ਗਰਮ ਭਾਸ਼ਣ ਨਾ ਦਿਆ ਕਰਨ ਵੀ ਅਸੀਂ ਬੜਾ ਗਰਮ ਭਾਸ਼ਣ ਦਿੱਤਾ, ਸਾਡੀ ਵੀਡੀਓ ਵਾਇਰਲ ਹੋਣੀ ਹੈ, ਲੋਕਾਂ ਕਹਿਣਾ ਬੱਲੇ ਬੱਲੇ ਬਹੁਤ ਗਰਮ ਬੋਲਦਾ, ਅਤੇ ਜਦੋਂ ਪੁਲਿਸ ਦਾ ਡੰਡਾ ਦੇਦਾ ਫਿਰ ਚਿੱਡੇ ਪੁੱਛ ਲੈ ਲੈਂਦੇ ਨੇ ਕਹਿੰਦੇ ਨਾ ਜੀ ਅਸੀਂ ਤਾਂ ਅਜੇ ਬੰਦੇ ਨਹੀਂ ਹੈਗੇ, ਅਸੀਂ ਤਾਂ ਬੀਬੇ ਪੋਤਾ, ਅਸੀਂ ਤਾਂ ਤਿਰੰਗੇ ਦਾ ਸਤਿਕਾਰ ਕਰਦਾ, ਉਹ ਸਾਡਾ ਤਿਰੰਗਾ ਦਾ ਨਰਾਦਰ ਹੋ ਗਿਆ, ਜਿਵੇਂ 27 ਤਰੀਕ ਦੇ ਕਰਦੇ ਹਨ ਕਿਸਾਨ ਆਗੂ, ਉਹ ਤਿਰੰਗੇ ਦਾ ਨਰਾਦਰ ਕਰਤਾ ਇਹਨੇ, ਉਹ ਦੀਪ ਸਿੱਧੂ ਨੇ ਨਰਾਦਰ ਕਰਤਾ ਤਿਰੰਗੇ ਦਾ, ਕਿੰਨੇ ਕਰੋੜ ਲੈ ਕੇ ਕਹਿੰਦੇ ਨਰਾਦਰ ਕੀਤਾ, ਕਿੰਨੇ ਕਰੋੜ ਲੈ ਗਏ, ਮੈਂ ਹੈਰਾਨ ਸਾਹਿਬ ਵੀ ਭੈਣ ਚੋ ਐਡੀ ਗੱਲ ਨਿਕਲ ਗਈ ਵੀ ਇੰਨੀ ਬੇਵਕੂਫ ਹੈ ਇੰਡੀਆ ਦੀ ਸਰਕਾਰ, ਜਿਹਨਾਂ ਨੂੰ ਪਤਾ ਲੱਗਾ ਕਈ ਕਰੋੜਾਂ ਰੁਪਏ ਇੰਡੀਆ 'ਚ ਆ ਗਏ ਆ ਤਿਰੰਗੇ ਦਾ ਨਰਾਦਰ ਕਰਨ ਵਾਸਤੇ, ਤਾਂ ਉਹਨਾਂ ਬੰਦੇ ਨਹੀਂ ਫੜਿਆ, ਉਹ ਪੈਸੇ ਨਹੀਂ ਫੜੇ, ਇਹ ਕਾਹਦੀ ਫਿਰ ਏਜੰਸੀਆਂ ਨੇ, ਪਤਾ ਲੱਗਾ ਵੀ ਕਈ ਕਰੋੜ ਰੁਪਇਆ ਆ ਗਿਆ ਦੀਪ ਸਿੱਧੂ ਦੇ ਵਾਸਤੇ ਅਤੇ ਸਰਕਾਰ ਨੇ ਫੜੇ ਨਹੀਂ ਉਹਨੂੰ। ਠੀਕ ਹੈ, ਬਾਕੀ ਅੱਜ ਦਾ ਪ੍ਰੋਗਰਾਮ ਬੜਾ ਵਧੀਆ ਸੀਗਾ, ਉੱਥੇ ਵਧੀਆ ਲੱਗਾ ਕਿਉਂਕਿ ਭਾਵੇਂ ਮੈਨੂੰ ਰੋਕਿਆ ਗਿਆ ਪਰ ਮੈਨੂੰ ਬੋਲਣ ਦਾ ਪੂਰਾ ਮੌਕਾ ਵੀ ਦਿੱਤਾ ਗਿਆ ਕਿਉਂਕਿ ਉੱਥੇ ਸਟੇਜ ਦੇ ਉੱਤੇ ਕੋਈ ਯੋਧੇ ਬੰਦੇ ਵੀ ਸੀ। ਹਾਂ ਜੇ ਸਾਰੇ ਕਿਤੇ ਉਹ ਦੂਜੇ ਹੁੰਦੇ ਫਿਰ ਤਾਂ ਮੈਨੂੰ ਬੋਲਣ ਦੇ ਰਹਿਣੀ ਸੀ, ਫਿਰ ਤਾਂ ਮੈਨੂੰ ਧੱਕੇ ਮਾਰ ਕੇ ਥੱਲੇ ਤਾਰ ਦਿੰਦੇ, ਧੱਕੇ ਮਾਰਦਾ ਕਿਤੇ ਨੋ ਪਤਾ ਚੱਲੀ ਸੀ ਵੀ ਹਾਂ ਹਾਂ ਤੁਸੀਂ ਇਹ ਦੀਪ ਸਿੱਧੂ ਨਾ ਕਿਵੇਂ ਲਿਆ ਤਾ। ਪਰ ਮੈਂ ਆਪਣੀ ਗੱਲ ਪੂਰੀ ਕਹਿ ਕੇ ਹਟਿਆ ਉੱਥੇ, ਸਾਰੀ ਗੱਲ ਕਹਿੰਦਾ ਮਰਜ਼ ਮੰਨਦਾ ਸੀ। ਬਾਕੀ ਮੈਂ ਫਿਰ ਜਿਹੜੇ ਮੇਰੇ ਵੀਰ ਬਹਿੰਦੇ ਹੋ ਤੁਹਾਨੂੰ ਆਪਣੇ ਬੱਚਿਆਂ ਨੂੰ ਦੱਸੋ, ਉਹ ਤੁਹਾਡਾ ਆਪਣਾ ਦੇਸ਼ ਹੁੰਦਾ ਸੀ, ਤੁਹਾਡਾ ਦੇਸ਼ ਦਾ ਨਾਂ ਸੀ ਪੰਜਾਬ, ਭਾਰਤ ਦੇ ਟੋਟੇ ਨਹੀਂ ਹੋਏ, ਬੜਾ ਪ੍ਰਚਾਰ ਕੀਤਾ ਗਿਆ ਵੀ 1947 ਤੋਂ ਬਾਅਦ ਭਾਰਤ ਦੇ ਟੋਟੇ ਕੀਤੇ ਗਏ, ਭਾਰਤ ਦੇ ਟੋਟੇ ਨਹੀਂ ਕੀਤੇ ਗਏ, ਸਾਡੇ ਪੰਜਾਬ ਦੇ ਟੋਟੇ ਕੀਤੇ ਗਏ, ਸਾਡਾ ਦੇਸ਼ ਪੰਜਾਬ ਸੀ ਉਹਦਾ ਟੋਟੇ ਕਰਕੇ ਅੱਧਾ ਪਾਕਿਸਤਾਨ ਨੂੰ ਦੇਤਾ, ਅੱਧਾ ਭਾਰਤ ਵਿੱਚ ਮਿਲਾ ਲਿਆ, ਸਾਡੇ ਦੇਸ਼ ਤੇ ਕਬਜ਼ਾ ਕੀਤਾ ਇਸ ਟਾਈਮ ਭਾਰਤ ਸਰਕਾਰ ਨੇ। ਆਪਣੇ ਬੱਚਿਆਂ ਨੂੰ ਦੱਸੋ ਕਿ ਤੁਸੀਂ ਗੁਲਾਮ ਹੋ, ਜਦੋਂ ਤੁਹਾਡੇ ਬੱਚਿਆਂ ਨੂੰ ਪਤਾ ਲੱਗੇਗਾ ਗੁਲਾਮ ਨੇ, ਉਹ ਯਾਦੀ ਲਈ ਤਾਰ ਨਿਕਲਣਗੇ, ਤੇ ਜੇ ਤੁਸੀਂ ਉਹਨਾਂ ਨੂੰ ਮਿੱਠੀਆਂ ਮਿੱਠੀਆਂ ਗੱਲਾਂ ਕਰ ਕੇ ਕਹਿੰਦੇ ਰਹੋਗੇ ਤੁਸੀਂ ਯਾਦ ਹੋ, ਆਉਣ ਵਾਲਾ ਸਮਾਂ ਇਹੋ ਜਿਹਾ ਭਿਆਨਕ ਆ ਜਾਣਾ, ਉਹ ਜਿਵੇਂ ਆ ਦੋ ਤੋੜੀ ਦੇ ਬੰਦੇ ਉੱਠ ਕੇ ਸ਼ਿਵਸੈਨਾ ਵਾਲੇ ਨਿਹੰਗ ਸਿੰਘਾਂ ਦੇ ਉੱਤੇ ਉਹਨਾਂ ਦੇ ਬਾਣੇ ਉੱਤੇ ਟਿੱਪਣੀ ਕਰਦੇ ਆ, ਲੁਧਿਆਣੇ ਨਮਾਜ਼ ਪੜ੍ਹਦੇ ਮੁਸਲਮਾਨ ਭਰਾਵਾਂ ਨੂੰ ਠਾ ਦਿੰਦੇ ਆ, ਤੇ ਤੁਹਾਡੇ ਨਾਲ ਫਿਰ ਇਹੀ ਸਮਾਂ ਇਹੀ ਕੁਝ ਹੋਣਾ। ਸੋ ਦੋਸਤੋ, ਇਸ ਸ਼ਖਸ ਵੱਲੋਂ ਜੋ ਵੀ ਗੱਲਾਂ ਬਾਤਾਂ ਜੋ ਵੀ ਆਪਣੇ ਵਿਚਾਰ ਸਾਂਝੇ ਕੀਤੇ ਗਏ ਨੇ ਉਸ ਬਾਰੇ ਤੁਸੀਂ ਕੀ ਸੋਚਦੇ ਹੋ, ਤੁਹਾਡੀ ਕੀ ਰਾਏ ਹੈ, ਤੁਸੀਂ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰਕੇ ਜਾਣਾ। ਅਤੇ ਹੁਣ ਤੁਹਾਨੂੰ ਦੱਸਦੇ ਹਾਂ ਦੀਪ ਸਿੱਧੂ ਦੀ ਜਮਾਨਤ ਬਾਰੇ, ਸਾਹਮਣੇ ਆਈ ਉਸ ਚੰਗੀ ਖਬਰ ਬਾਰੇ ਜਿਸ ਨੇ ਕਿ ਕਿਤੇ ਨਾ ਕਿਤੇ ਹਰ ਇੱਕ ਦੇ ਦਿਲ ਨੂੰ ਇੱਕ ਤਸੱਲੀ ਦਿੱਤੀ ਹੈ। ਦੋਸਤੋ, ਅੱਜ ਜਦੋਂ ਦੀਪ ਸਿੱਧੂ ਦੀ ਜਮਾਨਤ ਦੀ ਅਰਜ਼ੀ 'ਤੇ ਇੱਕ ਬਹਿਸ ਸ਼ੁਰੂ ਹੋਈ ਅਤੇ ਅਦਾਲਤ ਨੇ ਆਪਣਾ ਫੈਸਲਾ ਸੁਣਾਉਣਾ ਸੀ, ਤਾਂ ਉਸ ਤੋਂ ਪਹਿਲਾਂ ਮਾਣਯੋਗ ਅਦਾਲਤ ਵੱਲੋਂ ਅਤੇ ਮਾਣਯੋਗ ਜੱਜ ਸਾਹਿਬ ਵੱਲੋਂ ਇਹ ਕਿਹਾ ਗਿਆ ਕਿ ਦੀਪ ਸਿੱਧੂ ਦੇ ਜਮਾਨਤ ਲਈ ਤੁਸੀਂ ਕਿਹੜੇ ਕਾਗਜ਼ ਜੋ ਕਿ ਅਦਾਲਤ ਦੇ ਵਿੱਚ ਸਬਮਿਟ ਕਰਨ ਵਾਲੇ ਹੋ, ਇਸ ਲਈ ਉਹਨਾਂ ਨੂੰ ਉਹ ਕਾਗਜ਼ ਤਿਆਰ ਕਰਨ ਦੇ ਲਈ ਕਿਹਾ ਗਿਆ।
जिथे कि काफ़ी दोस्त जानते भी ने कि ना कि पहला यह भी खबर सामने आई कि दीप सिद्धू की जमानत मंजूर कर ली गई है। हालांकि बाद दे विच यह फैसला 12 अप्रैल तक के लिए टाल दिता गया है, जदों की अदालत वालों जमानत लिए कागज़ मंगने कितने ना कि इस गल वल इशारा करते हैं कि 12 अप्रैल में पूरी उम्मीद है कि दीप सिद्धू की जमानत हो जाएगी। सो कि दोस्त चाहते हैं कि दीप सिद्धू की जमानत 12 अप्रैल में हो जाए, वह कमेंटा के अपनी हाजिरी जरूर लवा के जाना। तो जेकर वीडियो वधिया लगी तो ज़्यादा तो ज़्यादा शेयर करना ना भुलना। इस दे नाल ही दोस्तों हुण दे अपडेट्स की लड़ी दे विच फिलहाल इन्ना ही, मिलांगे जल्द होर ताज़ा अपडेट्स दे नाल। उन्ने समय तक लई तुसीं बने रहो लिमिटेड ज्ञान दे नाल। पंजाबी म्यूजिक अते फिल्म इंडस्ट्री दे लेटेस्ट अपडेट्स, किसानी संघर्ष नाल जुड़ियां होईयां ताज़ा खबरां ते होर सोशल न्यूज़ सब तो पहलां देखण लई हुणे सबसक्राइब करो तुहाडे ही अपने चैनल लिमिटेड ज्ञान ते स्वैग पंजाब टीवी। अते दोवें चैनल नूं सबसक्राइब करन तों बाद नाल वाली नोटिफिकेशन बैल ते क्लिक करके ऑल ते जरूर सिलेक्ट कर लेना ताकि साड़ी हर एक नवी वीडियो तुहाडे तक पहुँचे सब तो पहला। सो दोस्तों फिलहाल हुण इत्थे तुहाडे तों लैने इजाजत, मिलांगे जल्द। थैंक यू, धन्नवाद, टेक केयर।